जस टीवी देख रहे तुसी, मैं के पी सिंह टू द पॉइंट में तुहाडा सब का स्वागत करता। खेती कानूनों ते लगातार सियासत भी तपी हुई है। इस सब के विचाले किसान अंदोलन है वो आपका सिखर फड़ रहा है। सारिया सियासी धिर आपो अपने तरीके जोर ला रही हैं क्योंकि इन वोट बैंक भी जुड़िया हुआ तो किसान हमेशा इन सियासी धिर ने वोट बैंक वजो वरत्या तो देखा भी है। जदों ये विरोध तेज़ हों जा रहा सब के विचाले भारतीय जनता पार्टी ने एक कमेटी बना दी है, 8 मैंबरी कमेटी, तो उसके चेयरमैन बनाए हैं सबका कैबिनेट मंत्री सुरजीत कुमार झिया ने। यह गठजोड़ की सरकार में 3 बार मंत्री रहे ने, भाजपा के किसान मोर्चे के प्रधान भी रहे हैं तो खुद ये किसान होने का दावा भी करते हैं। सुरजीत कुमार जियानी की अगवाई हेठ इस कमेटी ने हुण तक की किया, ये कोऑर्डिनेशन कमेटी है जिहड़ी वो किन्ने पैड़े तय कर चुकी है तो किन्ने पैड़े होर तय करने हैं। इस विच सियासी वोट बैंक, सियासी नफा नुकसान देखा जा रहा है जां वाकई किसानों के नाल ये कुछ तालमेल हो रहा है। असी एक सवाल पूछा कि खेती कानूनों आर पार जियानी की जिम्मेवारी की? खुद सुरजीत कुमार जियानी सबका कैबिनेट मंत्री ते बीजेपी कोऑर्डिनेशन कमेटी के चेयरमैन इस वो साडा मौजूद है कि सीधा उन्होंने को चलते हैं। सुरजीत कुमार जियानी जी, बहुत स्वागत है सर तुहाडा। सत्या जी, कृपी सिंह जी, सत श्रीकाल जी। जियानी साहब, खेती कानूनों ते तुसी पहले सवाल का जवाब मेरा यह दोगे, मैं पता है कि सियासत हो रही है। मैं सर सियासत तो पासे हट के तुहानू पहला सवाल करना चाहुंदा है, किसान है सर वो सियासत का शिकार हो रहा है? किसान इन्ने गुमराह तो है नहीं गे कि उन्होंने कुछ पता नहीं हैगा गा? किसान का अंदोलन है, किसान खुद चला रहे हैं, सियासत नहीं चला रही? जियानी साहब पहला सवाल। किसान समझदार भी है और एक गल जी है कि जरा दुध तो जल जाता है वह छाछ नूं फूक मार के पींदा है। किसानों का जरा राजनीतिक लोगों तो विश्वास जरा उठ चुका और विश्वास उठाया कांग्रेस, कांग्रेस जी पिछे कैप्टन की सरकार बनी सी उन्हें बड़े झूठे किसानों वादे किए और कसमां खा के वादे किए, तो वह कोई एक भी वादा जोड़ा है कैप्टन साहब ने पूरा नहीं किया तो किसानों का विश्वास राजनीतिक पार्टियों तो उठा हुआ है। मोदी साहब ने जो भी वादे किए 6 साल के बीच, 5 साल पहले और हुण जिहड़े वादे किए वो लगातार पूरे करते आ रहे हैं। वो एक सी किसान की दुगनी आमदन करन दा, किसान नूं खुशहाल बनाने का, किसान की आमदन जिहड़ी है वो वधे, इस वास्ते जिहड़ा है ये 3 आर्डिनेंस जिहड़े 3 बिल जिहड़े है ये मोदी साहब ने जिहड़े है कानून के रूप से पास किया और अपने तरफों ठीक सोच समझ के उदा मंथन करके जो पास किया है तो यह किसानों के विच इहदा रोस है। मैं किसानों नूं नहीं कसूरवार समझदा, बिल मोदी साहब की नीयत के विच किसी तरह का कोई फर्क नहीं। मोदी साहब जो सोचते हैं कि किसानों की आमदन दुगनी उन्होंने अच्छा समझ के इन पास किया है, अगर यह थले आके ग्रिड के आके जमीन के सतर से आके अगर कोई ये लगती है खामी तो वास्ते जी है अब जो अंदोलन चल रहे हैं उन्होंने सारे किसानों का रोस देख दो। भारतीय जनता पार्टी ने पंजाब जी ने अश्विनी शर्मा जी ने साड़ी कमेटी बनाई 8 मैंबरी कमेटी और असी लोग मतलब जी 31 जथेबंदियां ने पंजाब के, मैं उन्होंने संपर्क सारे संपर्क साधिया, मिलने की भी कोशिश की पर जथेबंदियां ने मिलने का टाइम तो नहीं दिता और मिलने का टाइम नहीं दिता। उन्होंने कहा टैलीफोन से साडे नाल गल करो, असी कहा जी आप मिल के गल कर लीए सानू भी समझ आ जाए भी ये कमी की और आप इन ठीक कराना की है तो आप बैटर हो सकता है। उन्होंने कहा भी असी किसी राजनीति पार्टी तो नहीं मिलना, असी सरकार दे नाल मिलना है, तो असी उन्होंने वास्ते कहा भी तुहानू असी सेंटर सरकार दे नाल गल करावांगे, तुसी आपदी जिहड़ी गल सानू दसो, तुसी इकट्ठे होके जिहड़ी गल करो, 31 तुसी आपदा विचार बना लो, कच्चा खरड़ा तैयार कर लो, असी उहनू देख के पहले दिखा के ते तुहाडी मीटिंग करा दिंदे आ। ऐसी ते सारी जिहड़ी जथेबंदियां एग्री हो गई भी ठीक है साडी मीटिंग करवा दिओ, असी उहनू उत्ते गल कर ली और मीटिंग दे विच कौन बैठने चाहिए है ते जथेबंदियां ने कहा भी एक तां खेतीबाड़ी मंत्री जी बह जाण और राजनाथ जी की उन्होंने डिमांड की राजनाथ जी बह जाण, तो राजनाथ जी बह जाणगे और खेतीबाड़ी मंत्री बह जाणगे, अगर लोड पई तो वीडियो कॉल के मोदी साहब की गल किसानों नाल कर लेंगे। तो यह कोई मतलब इन्नी परेज नहीं है किसानों, देखो किसान अन्नदाता है और कोई भी पार्टी नहीं चाहती कि साडा वोट बैंक जिहड़ा है खराब होए, साडे प्रति लोगों का रोस होवे, हरेक पार्टी चाहती है अच्छा काम करिए, लोग साडे नाल जुड़न। साडी बीजेपी ने जो काम किया है, दो तो अज असी सरकार बनाई है, दो एमपीआं तो अज सरकार बनानी है, असि कदम नहीं चाहते साढ़े तो कोई नाराज हो, मोदी साहब तो बिल्कुल कदम नहीं चाहते। जानी साहब इतने थी ने मोदी साहब पंजाब बारे चिंता करते जी, बोलो जानी साहब ये सारे मीटिंग कदों की फिक्स हुई है?
मीटिंग ਨੂੰ ਅਜੇ 15 ਦਿਨ ਹੋ ਗਏ ਔਰ ਅਸੀਂ ਇੱਕ ਵਾਰੀ ਸਾਡੇ ਅਸੀਂ ਸਾਰੇ ਇਕੱਠੇ ਹੋ ਕੇ ਅਸ਼ਵਨੀ ਸ਼ਰਮਾ ਜੀ ਨਾਲ ਸਾਰੀ ਜਿਹੜੀ ਇਹ ਗੱਲ ਉਹਨਾਂ ਦੀ ਜਿਹੜੀ ਸਾਨੂੰ ਦੱਸੀ ਸੀ ਅਸੀਂ ਇਹ ਗੱਲ ਕਰ ਚੁੱਕੇ ਹਾਂ ਔਰ ਸਾਡੇ ਸ਼ਰਮਾ ਜੀ ਪ੍ਰਧਾਨ ਜੀ ਉੱਤੇ ਵੀ ਗੱਲ ਕਰ ਲਈ ਔਰ ਇੱਕ ਅੱਧੇ ਦਿਨ ਚ ਯਾਨੀ 9 ਤਰੀਕ 10 ਤਰੀਕ ਨੂੰ ਚਿੱਠੀ ਜਿਹੜੀ ਹੈ ਉਹ ਕਹਿੰਦੇ ਸਾਨੂੰ ਰਿਟਨ ਜਿਹੜਾ ਹੈ ਸੱਦਾ ਪੱਤਰ ਦਿੱਤਾ ਜਾਵੇ ਤਾਂ ਕਿ ਅਸੀਂ ਮੀਟਿੰਗ ਦੇ ਵਿੱਚ ਜਾ ਉਹ ਸੱਦਾ ਪੱਤਰ ਅਸੀਂ ਉਹਨਾਂ ਨੂੰ ਜਿਹੜਾ ਹੈ 9 ਜਾਂ 10 ਤਰੀਕ ਨੂੰ ਮਿਲ ਜੂਗਾ ਮੀਟਿੰਗ ਫਿਕਸ ਹੋ ਜੂਗੀ ਔਰ ਉਹਦੇ ਵਿੱਚ ਜਾ ਕੇ ਜਿਹੜਾ ਵੀ ਹੈ ਗੱਲ ਜਿਹੜੀ ਹੋ ਕੇ ਤੇ ਕਿਸਾਨਾਂ ਨੂੰ ਜਿਹੜਾ ਹੈ ਜਿਹੜੀ ਸਮੱਸਿਆ ਸਾਰੀ ਹੱਲ ਕੀਤੀ ਜਾਏਗੀ सर आमो सामने मीटिंग होगी या वीडियो कॉन्फ्रेंसिंग के जरिए ये मुलाकात होगी? राजनाथ जी और खेतीबाड़ी मंत्री साहब तो बिल्कुल टेबल टॉक बिल्कुल करेंगे अगर लोड पई तो उन्होंने गल कही अगर लोड पई तो वीडियो कॉल दे विच हो जूगी दिल्ली जाके मीटिंग जी है उत्थे किसी जगह फिक्स करके राजनाथ जी बैठेंगे और खेतीबाड़ी मंत्री साहब बैठेंगे और जो भी इन्होंने खर्चे है जो बिल दे विच जो जाहिर कर रहे ने उन्हें हल किया जाएगा ਇਹ ਨਹੀਂ ਕਿ ਸਾਸੀ ਕੋਈ ਕਿਸਾਨਾਂ ਤੋਂ ਮੋਦੀ ਸਾਹਿਬ ਜਾਂ ਸਾਡੀ ਕੋਈ ਸਰਕਾਰ ਕੋਈ ਇਸ ਤਰ੍ਹਾਂ ਦੀ ਹੈ ਐਡਾ ਵੱਡਾ ਹੈ ਕਿਸਾਨ ਜਿਹੜਾ ਇਹਦਾ ਤਾਂ ਕੋਈ ਨਾਰਾਜ਼ ਨਹੀਂ ਕਰਨਾ ਚਾਹੁੰਦਾ ਪਰ ਅਸੀਂ ਤਾਂ ਬਿਲਕੁਲ ਨਹੀਂ ਨਾਰਾਜ਼ ਕਰਨਾ ਚਾਹੁੰਦੇ ਅਸੀਂ ਤਾਂ ਕਿਸਾਨ ਦੀ ਹਰ ਗੱਲ ਮੰਨਣ ਨੂੰ ਔਰ ਉਹਨਾਂ ਦੀ ਜਿਹੜੀ ਹੈ ਮਤਲਬ ਆਮਦਨ ਦੁੱਗਣੀ ਹੋਵੇ ਉਹਨਾਂ ਦਾ ਨਫਾ ਹੋਣਾ ਚਾਹੀਦਾ ਹੈ ਭਲਾ ਹੋਣਾ ਚਾਹੀਦਾ ਹੈ ਕਿਸ ਤਰ੍ਹਾਂ ਹੁੰਦਾ ਹੈ ਅਸੀਂ ਉਹ ਠੀਕ ਕਰਾਵਾਂ ਠੀਕ ਹੈ ਜਾਨੀ ਸਾਹਿਬ ਜਿਸ ਸੰਦਰਭ ਦੇ ਵਿੱਚ ਤੁਸੀਂ ਸਾਰਾ ਕੁਝ ਦੱਸ ਰਹੇ ਹੋ ਮੇਰਾ ਸਵਾਲ ਇਹ ਹੈ ਜਾਨੀ ਸਾਹਿਬ ਕਿ ਇਸ ਤੋਂ ਪਹਿਲਾਂ ਤੁਸੀਂ ਕਿਸਾਨ ਜਥੇਬੰਦੀਆਂ ਨਾਲ ਕੋਈ ਬੈਠਕ ਕੀਤੀ ਸੀ ਉਹਨਾਂ ਦਾ ਕੋਈ ਸੁਝਾਅ ਲਿੱਤਾ ਸੀ ਜੋ ਖੇਤੀ ਕਾਨੂੰਨ ਲਿਆਉਣੇ ਸੀਗੇ ਨਹੀਂ ਜੀ ਉਹ ਜੀ ਉਹ ਸੈਂਟਰ ਦੀ ਜਦੋਂ ਕਾਨੂੰਨ ਬਣਦਾ ਹੈ ਨਾ ਜੀ ਤਾਂ ਮੁੱਖ ਮੰਤਰੀਆਂ ਤੋਂ ਰਾਏ ਲਿੱਤੀ ਜਾਂਦੀ ਹੈ ਉਹਦੇ ਵਿੱਚ ਕੀ ਹੈ ਕਿ ਆਜ ਕਾਂਗਰਸ ਸੜਕਾਂ ਤੇ ਆਈ ਹੈ ਕਾਂਗਰਸ ਜਿਹੜੀ ਹੈ ਟਰੈਕਟਰ ਰੈਲੀ ਕਰ ਰਹੀ ਹੈ ਮੈਨੂੰ ਸਮਝ ਨਹੀਂ ਆਉਂਦੀ ਕਾਂਗਰਸ ਦੀ ਇਹਨੂੰ ਮਾੜੀ ਮੋਟੀ ਵੀ ਸ਼ਰਮ ਨਹੀਂ ਆਉਂਦੀ ਇਹਨਾਂ ਨੇ ਉਹਦਾ ਹਾਮੀ ਭਰੀ ਹੈ ਔਰ ਜਦੋਂ ਇਹਨਾਂ ਦੀ ਸਰਕਾਰ ਸੀ 14 ਚ ਤਾਂ ਇਹਨਾਂ ਨੇ ਆਪ ਜਿਹੜਾ ਹੈ ਮਨਮੋਹਨ ਸਿੰਘ ਜੀ ਨੇ ਇਹਦੇ ਬਾਰੇ ਗੱਲ ਕੀਤੀ ਰਾਹੁਲ ਗਾਂਧੀ ਨੇ ਇਹਦੇ ਬਾਰੇ ਗੱਲ ਕੀਤੀ ਸ਼ਿਵਲ ਸਾਹਿਬ ਜਿਹੜਾ ਇਹਨਾਂ ਦੀ ਵਕਾਲਤ ਕੀਤੀ ਵੀ ਇਹ ਚੀਜ਼ ਜਿਹੜਾ ਇਹ ਕਾਨੂੰਨ ਲਗਾਏ ਬੇੜ ਆਪਣਾ ਇਸ ਚੀਜ਼ ਦਾ ਜਿਹੜਾ ਹੈ ਹੁਕਮ ਬਣ ਨਹੀਂ ਸਕਦਾ ਠੀਕ ਨਹੀਂ ਹੋ ਸਕਦਾ ਔਰ ਪੰਜਾਬ ਦੇ ਵਿੱਚ ਵਿਧਾਨ ਸਭਾ 'ਚ ਕੈਪਟਨ ਸਾਹਿਬ ਨੇ ਤਾਂ ਪਾਸ ਕੀਤਾ ਸੀਗਾ ਇਹ ਉਸ ਚੀਜ਼ ਦੀ ਹਾਮੀ ਭਰਦੇ ਭਰਦੇ ਹੀ ਵੋਟਾਂ ਦੇ ਲਾਲਚ ਦੇ ਵਿੱਚ ਇੱਕਦਮ ਅੱਜ ਇਹਨਾਂ ਪੰਜਾਬ ਦੇ ਵਿੱਚ ਵਿਸਪੋਟਕ ਸਥਿਤੀ ਨੂੰ ਲੈ ਕੇ ਆ ਰਹੇ ਨੇ ਜਿਸ ਤਰ੍ਹਾਂ ਕਿ ਇੱਕ ਕਿਸੇ ਹੀ ਮਤਲਬ ਹੈ ਜੇ ਸੋਚਦੇ ਨੇ ਸਾਰੇ ਆਪਦੀ ਮਾਚਿਸ ਜਿਹੜੀ ਹੈ ਜੇਬ 'ਚ ਲਈ ਫਿਰਦੇ ਨੇ ਅੱਗ ਲਾਉਣ ਨੂੰ ਫਿਰਦੇ ਨੇ ਪਬਲਿਕ ਨੂੰ ਭੜਕਾਉਂਦੇ ਨੇ ਝੂਠੀਆਂ ਗੱਲਾਂ ਕਰਦੇ ਨੇ ਜਾਨੀ ਸਾਹਿਬ ਚਲੋ ਠੀਕ ਹੈ ਇਹ ਆਦੇ ਸਿਆਸੀ ਟਰੈਕਟਰ ਚੱਕੀ ਫਿਰਦੇ ਆ ਸਾਰਾ ਕੁਝ ਤੁਸੀਂ ਕਹਿ ਸਕਦੇ ਹੋ ਉਹਨਾਂ ਤੇ ਇਲਜ਼ਾਮ ਤੁਸੀਂ ਲਾ ਸਕਦੇ ਹੋ ਮੇਰਾ ਸਵਾਲ ਹੈ ਜਾਨੀ ਸਾਹਿਬ ਤੁਸੀਂ ਇਹਨਾਂ ਦਾ ਜਿਹੜੀ ਇਹਨਾਂ ਦੀ ਸਿਆਸਤ ਹੈ ਉਹਨੂੰ ਫੁੱਸ ਕਰ ਦਿਓ ਨਾ ਕਿਸਾਨਾਂ ਨਾਲ ਸਿੱਧੀ ਗੱਲਬਾਤ ਕਰਕੇ ਜਲਦੀ ਉਹਦੇ ਨਾਲ ਮਾਮਲੇ ਜਿਹੜੇ ਨਿਬੇੜੋ MSP ਜਿਹੜਾ ਉੱਥੇ ਲਿਖ ਦਿਓ ਸਰ ਕਾਨੂੰਨ ਬਣਾ ਦਿਓ ਹੁੰਦਾ MSP ਦੀ ਲਾਈਨ ਲਿਖ ਦਿਓ ਵਿੱਚ ਜਿਹੜਾ ਉਹਨਾਂ ਨੂੰ ਹੋਰ ਖਰਚੇ ਹੈਗੇ ਆ ਮੰਡੀ ਕਰਨ ਦੇ ਸਰ ਉਹ ਖਰਚੇ ਵੀ ਦੂਰ ਕਰ ਦਿਓ ਕਿ ਇਹ ਮੰਡੀ ਹੈ ਜਿਹੜੀ ਨਹੀਂ ਟੁੱਟੂਗੀ ਮੰਡੀਕਨ ਸਿਸਟਮ ਹੈ ਪੰਜਾਬ ਦਾ ਨਹੀਂ ਖਰਾਬ ਹੋਊਗਾ ਹਰਿਆਣੇ ਦਾ ਨਹੀਂ ਖਰਾਬ ਹੋਊਗਾ ਇਹ ਕਹਿ ਦਿਓ ਸਰ ਤੁਸੀਂ ਅੱਜ ਨਾ ਜੀ ਅੱਜ ਥੋੜੀ ਗੱਲ ਸੁਰੇਸ਼ ਟਕੇਜ ਜੀ ਨਾਲ ਮੇਰੀ ਮੀਟਿੰਗ ਹੋਈ ਸੀ ਅੱਜ ਅੱਜ ਸਵੇਰ ਸੁਰੇਸ਼ ਟਕੇਜ ਜੀ ਹੈ ਨਾ ਜੀ ਜੀ ਯੂਪੀ ਵਾਲੇ ਮਹਿੰਦਰ ਟਕੇਜ ਜੀ ਦੇ ਜਿਹੜੇ ਬੇਟੇ ਨੇ ਚੌਧਰੀ ਦੇ ਉਹਨਾਂ ਨਾਲ ਮੇਰੀ ਗੱਲ ਹੋਈ ਸੀ ਅੱਜ ਇਸ ਬਾਰੇ ਸਾਰੀ ਡਿਟੇਲ ਨਾਲ ਔਰ ਉਹ ਪੰਜਾਬ ਦੇ ਵਿੱਚ ਆਏ ਹੋਏ ਨੇ ਜਥੇਬੰਦੀਆਂ ਨਾਲ ਮਿਲਣ ਵਾਸਤੇ ਉਹਨਾਂ ਨੇ ਗੱਲ ਕਹੀ ਸੀ ਜਿਹੜੇ MSP ਹੈ ਇਹਦੇ ਵਿੱਚ ਵੀ ਕਾਨੂੰਨ ਦੇ ਵਿੱਚ ਲਿਆ ਦਿੱਤੀ ਜਾਏ MSP ਜਿਹੜਾ ਹੈ ਇਸ ਕਾਨੂੰਨ ਦੇ ਵਿੱਚ ਨਹੀਂ ਮੰਡੀ ਬੋਰਡ ਦਾ ਕਾਨੂੰਨ ਮੰਡੀ ਬੋਰਡ ਦੇ ਕਾਨੂੰਨ ਦੇ ਵਿੱਚ ਹੈ ਔਰ ਇਹਦੇ ਵਿੱਚ ਕੀ ਹੈ ਕਿ ਮੋਦੀ ਸਾਹਿਬ ਨੇ ਵੀ ਕਹਿਤਾ ਔਰ ਉਹ ਸਾਡੇ ਖੇਤੀਬਾੜੀ ਮੰਤਰੀ ਜੀ ਨੇ ਪਾਰਲੀਮੈਂਟ ਦੇ ਵਿੱਚ ਕਹਿਤੀ ਕਿ MSP ਜਿਹੜੀ ਸੀਗੀ ਔਰ ਹੈ ਔਰ ਜਾਰੀ ਰਹੇਗੀ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਜਦੋਂ ਪਾਰਲੀਮੈਂਟ 'ਚ ਕੋਈ ਮਿਨਿਸਟਰ ਆਪਣੀ ਗੱਲ ਕਹਿ ਦਿੰਦਾ ਹੈ ਉਹ ਕਾਨੂੰਨ ਹੀ ਬਣ ਜਾਂਦਾ ਹੈ ਉਹਦੇ ਵਿੱਚ ਆਪਾਂ ਨੂੰ ਇਤਬਾਰ ਵਿਸ਼ਵਾਸ ਕਰਨਾ ਨਹੀਂ ਜਾਨੀ ਸਾਹਿਬ ਇਦਾਂ ਨਹੀਂ ਹੁੰਦਾ ਜਾਨੀ ਸਾਹਿਬ ਪਾਰਲੀਮੈਂਟ ਵਿੱਚ ਇਸ ਤੋਂ ਪਹਿਲਾਂ ਵੀ ਕਈ ਗੱਲਾਂ ਕੀਤੀਆਂ ਗਈਆਂ ਸਰ ਉਹ ਝੂਠ ਨਿਕਲੀਆਂ ਸੀ ਮੈਨੂੰ ਲੱਗਦਾ ਕਾਨੂੰਨ ਦੀ ਜ਼ਰੂਰਤ ਨਹੀਂ ਹੈਗੀ ਜਾਨੀ ਸਾਹਿਬ ਸਰ ਕਿਸਾਨ ਨਹੀਂ ਜਾਨੀ ਸਾਹਿਬ ਮੈਂ ਕਿਸਾਨਾਂ ਦੀ ਗੱਲ ਕਰ ਰਿਹਾ ਸਰ ਮੈਂ ਤੁਹਾਡੇ ਸਾਰੇ ਜਵਾਬ ਲਵਾਂਗਾ ਜਾਨੀ ਸਾਹਿਬ ਤੁਸੀਂ ਬੈਠੇ ਹੋ ਸਾਡੇ ਕੋਲੇ ਮੈਂ ਸਰ ਕਿਸਾਨਾਂ ਦੀ ਗੱਲ ਕਰ ਰਿਹਾ ਕਿਸਾਨ ਕਹਿੰਦਾ ਇਸ ਤੋਂ ਪਹਿਲਾਂ ਵੀ ਸਾਨੂੰ ਸਾਰੀਆਂ ਫਸਲਾਂ ਤੇ MSP ਨਹੀਂ ਮਿਲਦੀ ਸੀ ਇਹ ਸੱਚ ਦਾ ਸਰ ਤੁਹਾਨੂੰ ਵੀ ਪਤਾ ਜਾਨੀ ਸਾਹਿਬ ਜਿਹੜੀਆਂ ਦੋ ਫਸਲਾਂ ਤੇ ਮਿਲਦੀ ਹੈ ਕਿਸਾਨ ਕਹਿੰਦਾ ਤੁਸੀਂ ਉਹਨੂੰ ਇੰਸ਼ੋਰ ਕਰ ਦਿਓ ਕਾਨੂੰਨ ਦੇ ਵਿੱਚ ਲਿਖ ਦਿਓ ਇਹ ਲਾਈਨ ਨਹੀਂ ਕਾਨੂੰਨ ਦੇ ਵਿੱਚ ਦੇਖੋ ਮੀਟਿੰਗ ਹੋਏਗੀ ਮੀਟਿੰਗ ਦੇ ਵਿੱਚ ਜੋ ਕਿਸਾਨ ਕਹਿਣਗੇ ਖੇਤੀਬਾੜੀ ਮੰਤਰੀ ਕਹਿਣਗੇ ਅੱਛਾ ਹੱਲ ਕੱਢਣ ਜਿਸ ਤਰ੍ਹਾਂ ਵੀ ਕੱਢਣਗੇ ਕਿਸਾਨਾਂ ਦੇ ਹੱਕ ਦੀ ਗੱਲ ਇੱਕ ਦੂਸਰੇ ਨੂੰ ਸੰਤੁਸ਼ਟ ਕਰਕੇ ਖੜੇ ਹੋਣਗੇ ਤੁਸੀਂ ਬਤੌਰ ਕੋਆਰਡੀਨੇਸ਼ਨ ਕਮੇਟੀ ਦੇ ਚੇਅਰਮੈਨ ਇਸ ਗੱਲ ਦੇ ਹਾਮੀ ਹੋ ਕਿ ਇਹ ਕਾਨੂੰਨ ਦੇ ਵਿੱਚ ਲਿਖਿਆ ਜਾਣਾ ਚਾਹੀਦਾ ਜਾਂ ਨਹੀਂ ਹਾਮੀ ਦੇਖੋ ਗੱਲ ਇਹ ਹੈ ਕਿ ਸਾਨੂੰ ਤੁਸੀਂ ਜਿਹੜਾ ਗੱਲ ਕਿਉਂ ਮੈਂ ਵੀ ਜਾਣਦਾ ਮੈਂ ਕਿਸਾਨ ਹਾਂ ਕਿ ਦੋ ਫਸਲਾਂ ਤੇ ਸਾਨੂੰ ਮਿਲਦੀ ਹੈ ਬਾਕੀ ਫਸਲਾਂ 'ਚ ਨਹੀਂ ਮਿਲਦੀ ਅੱਜ ਅਗਰ ਸਾਨੂੰ ਕਣਕ ਅਸੀਂ ਬੀਜਦੇ ਹਾਂ ਝੋਨਾ ਅਗਰ ਬੀਜਦੇ ਹਾਂ ਐਸੇ ਲਾਲਚ ਤੇ ਬੀਜਦੇ ਹਾਂ ਕਿ ਸਾਨੂੰ ਪਤਾ ਹੈ ਸਾਨੂੰ ਪਤਾ ਹੈ ਕਿ ਸਾਡਾ ਜਿਹੜੀ ਕਣਕ ਹੈ ਇਹ ਵਿਕ ਜਾਣੀ ਹੈ ਇਸ ਰੇਟ ਵਿਕ ਜਾਣੀ ਹੈ ਇੰਨਾ ਝਾੜ ਹੋਇਆ ਤਾਂ ਸਾਨੂੰ ਪਤਾ ਹੈ ਵੀ ਸਾਡੀ 35-36 ਹਜ਼ਾਰ ਦੀ ਏਕੜ ਦੀ ਕਣਕ ਜਿਹੜੀ ਹੋ ਜਾਣੀ ਹੈ ਅਸੀਂ ਇੱਕ ਸਰੋਂ ਲਾ ਲੈਂਦੇ ਹਾਂ
तो सानू आप नू नहीं पता, सूरजमुखी ला लेंगे तो सानू आप नू पता नहीं होंदा कि अगे बिकेगी नहीं बिकेगी, किस रेट बिकेगी, इस करके असीं नहीं लांदे। गुआरा है, सरों है, इन्हां चीजां ते असीं गल कीती है कि तुसीं जिहड़े आपां चाहुंदे आ वी कणक तों पिछा आपां नू थोड़े सी बदल होणी चाहीदी, क्यों कि कणक जिहड़ी है, अनाज जिहड़ा है, कणक आपणे देश दे विच पंजाब दे विच बहुत ज्यादा हो रही है, 4-5 साल का स्टॉक तो साडे कोल अज वी पिआ है। ऐसी खेती दे विच बदल होना चाहीदा है, बदल वास्ते सानू यह जरूरी है। तुसीं जिहड़ी गल कह रहे हो, किसान जिहड़ी गल कह रहे हैं, यह ठीक कह रहे हैं कि सानू अगर सरों के मूंग मोठ के बाजरी के गुआरे के इन्हों के अगर मिलन लग जाए MSP तो असी मतलब खेती का बदल जिहड़ा हो जाएगा और सानू इस चीज़ का सारा ठीक हो जाएगा, जरूरी है, होना चाहिए। जानी साहब हामी भर रहे हैं कि MSP कानून का रूप शामिल कानून के शामिल होनी चाहिए है, कानून ना तो कानून बल्कि गल हो जाए जो भी सिस्टम हो बतौर चेयरमैन इस गल की हामी भर दो ते किसान तुहाडी जिहड़े मुलाकात दा तुसी समा निर्धारित कर रहे हो सर खुशी खुशी मान लैणगे। होनी चाहिए है, नो प्रॉब्लम। ये किसान जो श्योर हो गए ना कि सानू साडी मक्की MSP रेट से बिक रही है, साडी सरों बिक रही है, साडी जिहड़ी सूरजमुखी बिक रही है, तो किसान जरूर बीजेगा। किसान नू अज चिंता है कि मेरी फसल बिकेगी कि नहीं बिकेगी, किस भाव बिकेगी, तो सानू कणक का है भी कणक सरकार ने खरीद लेनी है और असं बीज देने, असं कणक जी है कहने बाजार च सीटी है। चलो मैं जानी साहब एक छोटा ब्रेक लैके वापस आ रहा। जानी साहब की एक जी चिंता है कि वो सारे सारे की चिंता हैगी जिन्हिया भी सरकार आई हैं कि फसली विभिन्नता वाल फसली चक्कर दे विच सानू ये सारा जिहड़ा सिस्टम है लागू करना पै रहा है, पर WTO दी जिहड़ियां नीतियां हैगियां उस नू लागू करना भी सरकारां दी मजबूरी हैगी है। ये मजबूरी की है कि है जिहड़ा अमेरिका दे विच यूरोप दे विच जिहड़े मॉडल फेल हुए आ वो इत्थे क्यों लागू कीते जा रहे, किसान जथेबंदियां भी सवाल करदियां हैगियां। कोशिश करांगे सुरजीत कुमार जानी तो होर सवाल लैण दी कि वापस आ के खेती कानूनों के उत्ते सियासत दे विचाले किसान की गल किन्नी सुनी जा रही है, असीं किसान की गल कर रहे हैं। वापस आ रहे ज्ञानी साहब, सर एक वार बार ये सवाल तुहाडे ते उठता कि तुसी कारपोरेट्स की सरकार हो, कारपोरेट्स नाल तुहाडियां बड़ियां नज़दीकियां, ये सवाल जो उठता ज्ञानी साहब तो उस सब दे विचाले जो तुसी सर RTA नूं विचोलिया कहिंदे हो तो विचोले दे शब्द ते उह गुस्से हो जांदे आ, जो तुसी किसान खेत मजदूरां दे अंदोलन नूं किसे होर तरीके नाल संबोधन करदे हो, मैं उह शब्द नहीं वरतना चाहुंदा सर, उस ते बहुत सियासत भी हो रही है ज्ञानी साहब। सर मेरा सवाल है ज्ञानी साहब, तुसी व्यापारियां दी सरकार मन्ने जांदे हो ते व्यापारी भी तुहाडे तों गुस्से हो रहे सर पंजाब दे विच, ज्ञानी साहब इसका की जवाब दोगे? देखो जी व्यापारियों की सरकार नहीं, 135 करोड़ हिंदुस्तानियों की सरकार है जिदे विच व्यापारी भी है और सारे जाते सानू सारा उहदे विच सारे ने, इहदे विच इह नहीं है। मोदी साहब सारा नू संबोधित करके गल करदे आ, मोदी साहब ने देश की चिंता करनी है ना कि किसी एक की, जिवें हुण लोकी कहिंदे कारपोरेशन दायरे की गल करदे हो, कारपोरेट दायरे की गल करदे हो, कारपोरेट दायरा यह तो इंडस्ट्रियां भी जरूरी है, उद्योग भी लगने चाहिए, उद्योग ना लगने ता भी नहीं काम चलता, उद्योगों का भी जरूरी है, किसान का खुशहाल होना भी जरूरी है, कि सारा सिस्टम नु सही करके चलना जरूरी है ना कि कोई एक नु। हाँ एलीगेशन कोई किसी से ला सकता है, वो किसी नु मतलब रोकया नहीं जा सकता, प्रजातंत्र देश है वो कोई भी अपनी आवाज जी कितने भी बुलंद कर सकता। ज्ञानी साहब तुसी पंजाब च बैठे हो तुहानू अजीब जा नहीं लगता गा तुहाडे जिहड़े मंत्री आउंदे आ उहनां दा विरोध हो रहा है, जिहड़े इत्थे मंत्रियों दे रहायश हैगी है MPs दी रहायश है उहनां दा घराओ हो रहा है। ज्ञानी साहब तुसी पंजाब दी जमीन ते रहना ज्ञानी साहब, जां तुसी इह सोची बैठे हो कि हुण साडी सियासत इत्थे चलनी नहीं, भाईवाल वक्खरे हो गए, असीं किसानां नूं हुण मिलना नहीं गा ते हुण जो चलदा चली जाण दो, BJP इस बारे होमवर्क नहीं करती पी ज्ञानी साहब, जां पंजाब उहनां दा सेंटर पॉइंट नहीं हैगा गा कि पंजाब च सीटां घट हैगियां कोई गल नहीं बिहार UP ध्यान दिओ बस? नहीं जी, पंजाब दे विच भारतीय जनता पार्टी इस बार कल्ली सरकार लड़ेगी और सरकार बनाएगी, भारतीय जनता पार्टी सरकार बनाएगी, नरेंद्र मोदी जी ने जो वादे किए पूरे किए ने। हाँ गल है कि अज जे अगर पंजाब दे विच नरेंद्र मोदी जी कोई विरोध कर रहा है तो मोदी जे किए हुए कामों नू तो देखना पैना है, मोदी अज पंजाब दे लोग मोदी नू अपना दुश्मन ना समझन, मोदी साहब नू प्रधानमंत्री नू, मोदी साहब पंजाबियों दे और पंजाब दे हिस्सी ने, कोरीडोर दा मामला होवे भावें कोई 84 के दंगे की सजा की गल होवे, काले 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 अक्षर काले उहदे तुसीं सर 84 नूं सर एक तां ज्ञानी साहब माफ करना तुसीं बड़े सीनियर हो, कतलेआम क्या करो सर, जां नसलकुशी शब्द जो तुसीं वरते दंगे ना क्या करो सर?
चलो कतलेआम सी उह कतलेआम दे विच जिहड़ा सजा देण दी गल आई मोदी साहब ने पूरा ਪੰਜਾਬੀਆਂ ਦਾ ਸਾਥ ਸਾਡਾ ਪੰਜਾਬ ਦਾ ਸਾਡੇ ਪੰਜਾਬੀਆਂ ਦਾ ਸਾਡਿਆਂ ਦਾ ਸਾਥ ਦਿੱਤਾ ਸਰ ਸਰੋ ਕਾਨੂੰਨੀ ਪ੍ਰਕਿਰਿਆ ਸਰ ਜਾਨੀ ਸਾਹਿਬ ਆਪਾਂ ਉਹਨੂੰ ਇਹਦੇ ਨਾਲ ਰਲਗਟ ਨਾ ਕਰੀਏ ਰਲਗਟ ਨਾ ਕਰੀਏ ਆਪਾਂ ਇਸ਼ੂ ਤੋਂ ਹੀ ਭਟਕ ਜਾਵਾਂਗੇ ਜਾਨੀ ਸਾਹਿਬ ਇਸ਼ੂ ਤੋਂ ਹੀ ਭਟਕ ਜਾਵਾਂਗੇ ਆਪਾਂ 84 ਦੀ ਗੱਲ ਨਾ ਕਰੀਏ ਤਾਂ ਬਿਹਤਰ ਹੈ ਉਹ ਫਿਰ ਆਪਾਂ ਨੂੰ ਕਿਤਾਬਾਂ ਹੀ ਫਰੋਲੀਆਂ ਪੈਣਗੀਆਂ ਜਿਹੜੀਆਂ ਤੁਹਾਡੇ ਲੀਡਰਾਂ ਨੇ ਲਿਖੀਆਂ ਹੋਈਆਂ ਆਪਾਂ ਸਰ ਮੇਰਾ ਸਵਾਲ ਹੈ ਜਾਨੀ ਸਾਹਿਬ ਜਿਹੜਾ ਇਹ ਖੇਤੀ ਕਾਨੂੰਨ ਹੈ ਸਰ ਇਹਦੇ ਬਾਰੇ ਤੁਹਾਡਾ ਤਾਂ ਵਿਚਾਰ ਵਟਾਂਦਰਾ ਹੁੰਦਾ ਹੋਊਗਾ ਨਾ ਕੇਂਦਰੀ ਲੀਡਰਸ਼ਿਪ ਨਾਲ ਨੱਡਾ ਜੀ ਨਾਲ ਜਾਂ ਕਿਸੇ ਹੋਰ ਨਾਲ ਤੁਸੀਂ ਤਾਂ ਦੱਸ ਦਿਓਗੇ ਪੰਜਾਬ ਦੀ ਕੀ ਸਮੱਸਿਆ ਹੈਗੀ ਆ ਜੇ 31 ਕਿਸਾਨ ਜਥੇਬੰਦੀਆਂ ਦੇ ਵਿੱਚੋਂ 30 ਤੁਹਾਡੀ ਨਹੀਂ ਗੱਲ ਸੁਣਦੀਆਂ ਪਈਆਂ ਇਹਦਾ ਮਤਲਬ ਕੋਈ ਤਾਂ ਕਮੀ ਹੈਗੀ ਹੈ ਨਾ ਸਰ ਨਹੀਂ ਦਲ ਤਾਂ ਦੇਖੋ ਟੇਬਲ ਤੇ ਗੱਲ ਇੱਕ ਵਾਰੀ ਜਿਹੜਾ ਰੋਸ ਹੈ ਉਹਨਾਂ ਦੇ ਪੂਰਾ ਰੋਸ ਹੈ ਔਰ ਅਸੀਂ ਗੱਲ ਕੀਤੀ ਹੈ ਹੁਣ ਟੇਬਲ ਤੇ ਬੈਠਣ ਨੂੰ ਤਿਆਰ ਨੇ ਔਰ ਸਾਡੇ ਨੇਤਰਤਵ ਜਿਹੜਾ ਦਿੱਲੀ ਦਾ ਪੂਰਾ ਵਿਸ਼ਵਾਸ ਇਹਦੇ ਵਿੱਚ ਕੋਈ ਇੰਨੀ ਗੱਲ ਨਹੀਂ ਹੈ ਛੋਟੀ ਛੋਟੀ ਗੱਲ ਹੈ ਜਿਹੜੀ ਠੀਕ ਕਰਨ ਵਾਲੀ ਹੈ ਔਰ ਠੀਕ ਅਸੀਂ ਕਰ ਦਿਆਂਗੇ ਅਸੀਂ ਕਿਸਾਨ ਵਾਸਤੇ ਕੋਈ ਇਹ ਜੀ ਗੱਲ ਨਹੀਂ ਕਿਥੇ ਇਹ ਨਹੀਂ ਹੈ ਕਿ ਕੋਈ ਪ੍ਰਜਾਤੰਤਰ ਦੇ ਵਿੱਚ ਡਿਕਟੇਟਰਸ਼ਿਪ ਨਹੀਂ ਚੱਲਦੀ ਅਜੇ ਵੀ ਅਸੀਂ ਕੋਈ ਡਿਕਟੇਟਰਸ਼ਿਪ ਚਲਾਣੀ ਹੈ ਅਸੀਂ ਪ੍ਰਜਾਤੰਤਰ ਦੇ ਵਿੱਚ ਕਿਸਾਨ ਅੰਨਦਾਤਾ ਹੈ ਉਹਦੀ ਗੱਲ ਅਸੀਂ ਸੁਣਨਾ ਸਾਡਾ ਫਰਜ਼ ਵੀ ਹੈ ਸਾਡੀ ਡਿਊਟੀ ਵੀ ਹੈ ਅਗਰ ਕਿਸਾਨ ਖੁਸ਼ਹਾਲ ਹੋਏਗਾ ਜਾਣਦੇ ਹਾਂ ਅਸੀਂ ਤਾਂ ਦੇਸ਼ ਖੁਸ਼ਹਾਲ ਹੋਏਗਾ ਕਿਸਾਨ ਅਗਰ ਖੁਸ਼ਹਾਲ ਨਹੀਂ ਹੋਏਗਾ ਤਾਂ ਦੇਸ਼ ਖੁਸ਼ਹਾਲ ਨਹੀਂ ਹੁੰਦਾ ਅਸੀਂ ਕੋਈ ਨਹੀਂ ਚਾਹੁੰਦਾ ਵੀ ਕਿਸਾਨ ਇੱਕ ਅੱਧਾ ਬਣੇ ਉਹਨਾਂ ਨੂੰ ਨਿਰਾਜ਼ ਕੀਤਾ ਜਾਵੇ ਮੋਦੀ ਸਾਹਿਬ ਤਾਂ ਬਿਲਕੁਲ ਨਹੀਂ ਚਾਹੁੰਦੇ ਮੋਦੀ ਸਾਹਿਬ ਦੀ ਇੱਛਾ ਹੈ ਕਿ ਮੈਂ ਆਮਦਨ ਦੁੱਗਣੀ ਕਰਕੇ ਦੇਣੀ ਹੈ ਉਸ ਵਾਸਤੇ ਇਹਨਾਂ ਨੇ ਜਿਹੜੇ 3 ਆਰਡੀਨੈਂਸ ਲਿਆ ਕੇ ਖੇਤੀ ਨੂੰ ਪ੍ਰਤਫੁੱਲ ਕਰਨ ਵਾਸਤੇ ਕੀਤਾ ਹੈ ਜੇ ਅਗਰ ਕਮੀ ਹੈ ਤਾਂ ਦੂਰ ਕਰਾਂਗੇ ਅਗਰ ਲੱਗਦਾ ਹੈ ਕਿ ਥੱਲੇ ਜਾ ਕੇ ਮਾੜੀ ਜੀ ਗੱਲ ਵੀ ਕਿਤੇ ਪਿੱਛ ਹੁੰਦੀ ਹੈ ਮਾੜੀ ਜੀ ਗੱਲ ਵੀ ਕੋਈ ਚੀਜ਼ ਨੂੰ ਡੈਮੇਜ ਕਰਦੀ ਹੈ ਉਹ ਵੀ ਅਸੀਂ ਠੀਕ ਕਰਾਂਗੇ ਜਾਨੀ ਸਾਹਿਬ ਕਿਤੇ ਪੋਲੀਟੀਕਲ ਸਟੇਟਮੈਂਟ ਨਾ ਰਹਿ ਜਾਵੇ ਤੁਸੀਂ ਆਪਦੇ ਆਪ ਨੂੰ ਹਮੇਸ਼ਾ ਕਹਿੰਦੇ ਮੈਂ ਬੜਾ ਦੇਸੀ ਬੰਦਾ ਹੈ ਮੈਂ ਅੰਗਰੇਜ਼ੀ ਵਾਲੀਆਂ ਗੱਲਾਂ ਨਹੀਂ ਕਰਦਾਗਾ ਮੈਂ ਬੜੀ ਖਰੀ ਗੱਲ ਕਰਨ ਵਾਲਾ ਬੰਦਾ ਤੁਸੀਂ ਹਮੇਸ਼ਾ ਕਹਿੰਦੇ ਜਾਨੀ ਸਾਹਿਬ ਮੇਰਾ ਸਵਾਲ ਹੈ ਜਾਨੀ ਸਾਹਿਬ ਕਿਤੇ ਪੋਲੀਟੀਕਲ ਸਟੇਟਮੈਂਟ ਤਾਂ ਨਹੀਂ ਰਹਿ ਜੂਗੀ ਕਿਸਾਨਾਂ ਦੀ ਜਿਹੜੀ ਗੱਲ ਹੈ ਉਸ ਅੰਦੋਲਨ ਨੂੰ ਸਰ ਸੈਬੋਟੇਜ ਕਰਨ ਦੀ ਕੋਸ਼ਿਸ਼ਾਂ ਵੀ ਬਹੁਤ ਹੋ ਰਹੀਆਂ ਜਾਨੀ ਸਾਹਿਬ ਮੈਨੂੰ ਉਹ ਦੱਸਣ ਦੀ ਲੋੜ ਨਹੀਂ ਹੈਗੀ ਕੌਣ ਕੀ ਕਰਦਾ ਪਿਆ ਜਾਨੀ ਸਾਹਿਬ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਪੁਰਾਣੇ ਸਿਆਸਤਦਾਨ ਹੋ ਜਾਨੀ ਸਾਹਿਬ ਕਿਸਾਨ ਹੈ ਜਿਹੜਾ ਉਸ ਦੀ ਗੱਲ ਹੈ ਜਿਹੜੀ ਉਹ ਕਿਸ ਤਰੀਕੇ ਤੁਸੀਂ ਸੁਣਦੇ ਪਏ ਹੋ ਸਰ ਸਵਾਲ ਇਹ ਹੈ ਜਾਨੀ ਸਾਹਿਬ ਸਵਾਲ ਇਸ ਕਰਕੇ ਕਰ ਰਿਹਾ ਕਿਉਂਕਿ ਇਕੱਲਾ ਕਿਸਾਨ ਅੰਦੋਲਨ ਦੇ ਨਾਲ ਇਸ ਨੂੰ ਨਾ ਦੇਖਿਆ ਜਾਵੇ ਇਹ ਸਾਰੇ ਕੰਜ਼ੂਮਰ ਹੈ ਜਿਹੜੇ ਉਹਨਾਂ 'ਤੇ ਵੀ ਅਸਰ ਪੈਣਾ ਸਰ ਜੇ ਅਸੀਂ ਪੰਜਾਬ ਦੀ ਇਕੱਲੇ ਦੀ ਗੱਲ ਕਰੀਏ 80% ਆਬਾਦੀ 'ਤੇ ਅਸਰ ਪੈਣ ਜਾ ਰਿਹਾ ਸਰ ਜਾਨੀ ਸਾਹਿਬ ਇਹਦਾ ਦੇਖੋ ਜੀ ਕੋਈ ਰਾਜਨੀਤਿਕ ਪਾਰਟੀ ਔਰ ਫਿਰ ਮੋਦੀ ਜੈਸਾ ਪ੍ਰਧਾਨ ਮੰਤਰੀ ਇਹ ਸੋਚ ਸਕਦਾ ਹੈ ਕਦੇ ਰਾਜਨੀਤਿਕ ਪਾਰਟੀ ਚਾਹੁੰਦੀ ਹੈ ਵੀ ਸਾਡੇ ਤੋਂ ਕੋਈ ਨਾਰਾਜ਼ ਹੋਵੇ ਅਸੀਂ ਦੇਸ਼ ਵਾਸਤੇ ਅੱਛਾ ਕੰਮ ਨਾ ਕਰੀਏ ਕਦੇ ਕੋਈ ਚਾਹੁੰਦਾ ਹੈ ਇਹਦੀ ਇੱਛਾ ਹੁੰਦੀ ਹੈ ਨਹੀਂ ਅਸੀਂ ਫਿਰ ਕਿਉਂ ਮਿਹਨਤ ਕਰਦੇ ਹਾਂ ਜੇ ਅਸੀਂ ਜੇ ਅਗਰ ਸਾਡੇ ਸਾਡੇ ਅੰਨਦਾਤਾਂ ਨੂੰ ਸਾਡੇ ਸਪੋਰਟਰਾਂ ਨੂੰ ਅਗਰ ਅਸੀਂ ਨਾਰਾਜ਼ ਕਰਾਂਗੇ ਅਸੀਂ ਦੇਸ਼ ਦੇ ਪਬਲਿਕ ਨੂੰ ਦੇਸ਼ ਦੇ ਲੋਕਾਂ ਨੂੰ ਨਾਰਾਜ਼ ਕਰਾਂਗੇ ਤਾਂ ਅਸੀਂ ਕਿੱਥੇ ਜਾਵਾਂਗੇ ਅਸੀਂ ਇਹ ਨਹੀਂ ਚਾਹੁੰਦੇ ਅਸੀਂ ਚਾਹੁੰਦੇ ਹਾਂ ਲੋਕ ਖੁਸ਼ ਹੋਣ ਸਾਡੀ ਭਾਵੇਂ ਜਾਨ ਵੀ ਸਾਨੂੰ ਵਾਰਨੀ ਪਵੇ ਲੋਕਾਂ ਨੂੰ ਅਸੀਂ ਤਾਂ ਪਬਲਿਕ ਨੂੰ ਕਿਸਾਨ ਨੂੰ ਮਜ਼ਦੂਰ ਨੂੰ ਸਾਰਿਆਂ ਨੂੰ ਖੁਸ਼ ਦੇਖਣਾ ਚਾਹੁੰਦੇ ਹਾਂ ਅਸੀਂ ਕੋਈ ਲੜਾਈ ਨਹੀਂ ਚਾਹੁੰਦੇ ਕੋਈ ਦੰਗਾ ਨਹੀਂ ਚਾਹੁੰਦੇ ਅਸੀਂ ਚਾਹੁੰਦੇ ਹਾਂ ਵੀ ਸਾਡਾ ਦੇਸ਼ ਖੁਸ਼ਹਾਲ ਹੋਵੇ ਸਾਡੇ ਦੇਸ਼ ਦੇ ਵਿੱਚ ਕਿਸੇ ਤਰ੍ਹਾਂ ਦੀ ਬਿਮਾਰੀ ਨਾ ਹੋਵੇ ਸਾਡੇ ਦੇਸ਼ ਦੇ ਸਾਰਿਆਂ ਨੂੰ ਰੋਜ਼ਗਾਰ ਮਿਲੇ ਸਾਡਾ ਅਸੀਂ ਕੋਈ ਮਾੜਾ ਥੋੜੇ ਸੋਚਦੇ ਹਾਂ ਚਲ ਜਾਨੀ ਸਾਹਿਬ ਮੈਂ ਥੋੜੀ ਜਿਹੀ ਗੱਲਾਂ ਯਾਦ ਕਰਾ ਦਾ ਮੈਂ ਤੁਹਾਨੂੰ ਤੁਸੀਂ ਬਿਮਾਰੀ ਤੇ ਰੋਜ਼ਗਾਰ ਦੀ ਗੱਲ ਕੀਤੀ ਹੈ ਬਿਮਾਰੀ ਬਾਰੇ ਪ੍ਰਧਾਨ ਮੰਤਰੀ ਸਾਹਿਬ ਨੇ ਕਿਹਾ ਸੀਗਾ 21-22 ਦਿਨ ਦੇ ਦਿਓ ਖਤਮ ਹੋ ਜਾਊਗਾ ਸਾਰਾ ਕੁਝ ਇਹ ਤੁਸੀਂ ਤਾੜੀਆਂ ਥਾਲੀਆਂ ਬਹੁਤ ਕੁਝ ਵਜਵਾ ਲਿਆ ਜਾਨੀ ਸਾਹਿਬ ਆਪਾਂ ਵਿਗਿਆਨਿਕ ਯੁੱਗ ਤੋਂ ਪਾਸੇ ਹੋ ਕੇ ਸਾਰੇ ਇਹ ਚੀਜ਼ਾਂ ਕੀਤੀਆਂ ਰੋਜ਼ਗਾਰ ਦੀ ਤੁਸੀਂ ਗੱਲ ਕੀਤੀ ਸੀ 2 ਕਰੋੜ ਨੌਕਰੀਆਂ ਤੁਸੀਂ ਦੇਣੀਆਂ ਸੀਗੀਆਂ ਸਰ ਉਹ ਕਿੱਥੇ ਚਲੀਆਂ ਗਈਆਂ ਸਰ ਸਵਾਲ ਤਾਂ ਫਿਰ ਸਾਰੇ ਹੈ ਨਾ ਇਸ ਕਰਕੇ ਸਰ ਕਿਸਾਨ ਵਿਸ਼ਵਾਸ ਨਹੀਂ ਕਰ ਪਾ ਰਹੇ ਤੁਹਾਡੇ ਤੇ ਜਾਨੀ ਸਾਹਿਬ ਤੁਸੀਂ ਕਹਿੰਦੇ ਹੋ ਵੀ 21 ਦਿਨ ਦੀ ਗੱਲ ਜਿਹੜੀ ਕਹੀ ਸੀ ਇੱਕਦਮ ਜਦੋਂ ਬਿਮਾਰੀ ਕੋਈ ਆਉਂਦੀ ਹੈ ਕਿਸੇ ਅਟੈਕ ਹੁੰਦਾ ਹੈ ਤਾਂ ਸੰਭਲਣਾ ਜ਼ਰੂਰੀ ਹੈ ਤਾਂ ਉਹਦੇ ਵਾਸਤੇ ਅਗਰ 21 ਦਿਨ ਵੀ ਜਿਹੜਾ 21 ਦਿਨ ਦਾ ਲੋਕਡਾਊਨ ਕੀਤਾ ਸੀ ਉਹਦੇ ਵਿੱਚ ਕਿੰਨੀ ਤਿਆਰੀ ਕੀਤੀ ਸਾਰੇ ਲੋਕਾਂ ਨੂੰ ਸਮਝਾਉਣ ਦੀ ਨਹੀਂ ਕੀਤੀ ਉੱਥੇ ਜਿਹੜਾ ਹੈ ਹਸਪੀਟਲਾਂ ਦਾ ਜਿਹੜਾ ਹੈ ਉਹ ਜਾਇਜ਼ਾ ਲੈ ਕੇ ਉਹਨਾਂ ਨੂੰ ਠੀਕ ਕੀਤਾ ਅਗਰ ਉਹ ਨਾ ਕੀਤਾ ਹੁੰਦਾ ਤਾਂ ਅੱਜ ਬਿਮਾਰੀ ਪਤਾ ਨਹੀਂ ਕਿੰਨੇ ਕਿੱਥੇ ਚਲੀ ਜਾਂਦੀ ਯੋਜਨਾ ਬਣਾਉਣ ਵਾਸਤੇ ਬ੍ਰੇਕ ਲਾ ਕੇ ਸਾਰਾ ਕੁਝ ਦੇਖ ਕੇ ਉਹ ਠੀਕ ਕੀਤਾ ਅੱਜ ਰਿਜ਼ਲਟ ਆਉਂਦਾ ਠੀਕ ਆ ਰਿਹਾ ਸਰ ਹਾਲਾਤ ਚੰਗੇ ਨਹੀਂ ਸੀ ਨਾ ਕਰੋਨਾ ਕਰਕੇ ਅੱਜ ਵੀ ਚੰਗੇ ਨਹੀਂ ਹੈਗੇ ਜਾਨੀ ਸਾਹਿਬ ਚਲੋ ਹੁਣ ਥੋੜਾ ਜਿਹਾ ਕੰਟਰੋਲ ਹੋਇਆ ਥੋੜਾ ਜਿਹਾ ਕੰਟਰੋਲ ਹੋਇਆ ਕੇਸਿਸ ਤੇ ਚਲੋ ਅਸੀਂ ਇਸ ਗੱਲ ਨੂੰ ਮੰਨਦੇ ਹਾਂ ਟੈਸਟਿੰਗ ਵੀ ਘਟੀ ਆ ਸਰ ਕੇਸਿਸ ਵੀ ਕੰਟਰੋਲ ਹੋਇਆ ਜਾਨੀ ਸਾਹਿਬ ਮੇਰਾ ਸਵਾਲ ਹੈ ਇਹ ਕਰੋਨਾ ਕਾਲ ਦੇ ਵਿਚਾਰੇ ਸਰ ਆਰਡੀਨੈਂਸ ਤੋਂ ਖੇਤੀ ਬਿੱਲ ਬਣਾਉਣੇ ਤੇ ਉਸ ਤੋਂ ਬਾਅਦ ਕਾਨੂੰਨ ਬਣਾਉਣਾ ਸਰ ਇਹ ਜ਼ਰੂਰੀ ਸੀਗਾ ਕੋਈ ਹੋਰ ਵਕਤ ਲੱਭ ਲੈਂਦੇ ਇੰਨਾ ਕਿੰਡਾ ਕਿ ਸਰ ਐਮਰਜੈਂਸੀ ਲੱਗ ਗਈ ਸੀ ਆਪਾਂ ਖੇਤੀ ਬਿੱਲ ਲਿਆਏ ਜਾਨੀ ਸਾਹਿਬ ਇਹ ਤਾਂ ਕਿਸੇ ਨੇ ਗੱਲ ਕਰਨੀ ਹੈ ਕਾਂਗਰਸ ਨੇ ਗੱਲ ਕਰਨੀ ਹੈ ਦੂਸਰੇ ਲੋਕਾਂ ਨੇ ਗੱਲ ਕਰਨੀ ਹੈ ਵੀ ਸਰ ਇਹ ਕਾਂਗਰਸ ਦਾ ਸਵਾਲ ਨਹੀਂ ਹੈਗਾ ਸਰ ਇਹ ਕਾਂਗਰਸ ਦਾ ਸਵਾਲ ਨਹੀਂ ਹੈਗਾ ਕਿਸੇ ਪੋਲੀਟੀਕਲ ਪਾਰਟੀ ਦਾ ਸਵਾਲ ਨਹੀਂ ਸਰ ਜਾਨੀ ਸਾਹਿਬ ਮੈਂ ਪੋਲੀਟੀਕਲ ਪਾਰਟੀ ਦਾ ਕੋਈ ਸਵਾਲ ਹਜੇ ਤੱਕ ਨਹੀਂ ਲੈ ਕੇ ਆਇਆ ਜਾਨੀ ਸਾਹਿਬ ਇਹ ਆਮ ਲੋਕਾਂ ਦਾ ਸਵਾਲ ਹੈ ਸਰ ਤੁਸੀਂ ਇਹ ਇਸ ਦੌਰ ਵਿੱਚ ਲੈ ਕੇ
ਇਹ ਪੰਜਾਬ ਦੇ ਵਿੱਚ ਚਲੋ ਕੈਪਟਨ ਸਾਹਿਬ ਨਹੀਂ ਗਏ, ਮਨਪ੍ਰੀਤ ਬਾਦਲ ਗਿਆ, ਉਹਨੇ ਰਾਏ ਦੇ ਕੇ ਆਇਆ, ਉਹ ਸਾਰਿਆਂ ਨੇ ਰਾਏ ਦਿੱਤੀ ਹੈ ਕੋਈ ਧੀਰੇ ਧੀਰੇ ਇੱਕਦਮ ਸਰ। ਇੰਨੀਆਂ ਕਿਸਾਨ ਜਥੇਬੰਦੀਆਂ ਜਿਆਨੀ ਸਾਹਿਬ ਤੁਹਾਡੇ ਆਪਦਾ ਮਜ਼ਦੂਰ ਸੰਘ ਹੈਗਾ ਸਰ, ਉਹ ਤੁਹਾਡੇ ਨਾਲ ਖੜਾ? खेती बिलों के नाल खड़ी है सर, खेती कानून के नाल एक जथेबंदी दस दो सर। जानी साहब ये तो किसान की गल है और किसान के सर देखो रोस जो भी काम करता है और जिन्हों गलती लगती है तो गल करनी चाहिए है, अगर कोई गल नहीं करेगा और अपना रोस नहीं दिखाएगा, अगर बच्चा रोएगा तो माँ भी मेरे ख्याल दूध नहीं पिला। सर बच्चा रोया ही क्यों जानी साहब, बच्चा रोया ही क्यों? बच्चा तो कोई रो, बच्चा रोने की गल की है, बच्चा रो पैंदा है, कई बार गलतियां हो जाती है, ठीक भी की जा सकती है ना जी, आता नहीं भी ठीक नहीं करना, यह तो कोई साड़ी सरकार नहीं कहती, असी अच्छे नु काम किया, अगर जाके फील्ड के विच नहीं ठीक तो ठीक करांगे। जानी साहब मैं ऐं लगता है जानी साहब तुम बड़ा साढ़े ना पहला भी तुम सारे इंटरव्यू के आने रहे हो, जानी साहब मैं ऐं लगता तुम बहुत कुछ कहना चाहते हो पर पार्टी लाइन तुम्हें कह नहीं दे रही। खाड़ी बिलां करके नहीं है, और बड़े दुख सीगे किसान दे नाल जिहड़े ओह नाल फुटे ओहदे, किसान नूं ते आ खाली इन्हां बिलां करके नहीं है, किसान दुखी है, इहदे विच कोई डोल रहे नहीं, मोदी साहब ने बांह फड़ी है किसानों के वास्ते, 6-6 हज़ार रुपये खाते के मोदी साहब ने पाने शुरू किए, पहले किसी ने कोई नहीं पाया, मोदी साहब चिंता करते ने किसान की, तो जी आप राय करके उन्हें हल हो जाना है। पंजाब के किसान सर 6 हज़ार का कोई फायदा है उसका? सची दस्यो जानी साहब कांग्रेस ने पंजी भी नहीं दी होनी, कांग्रेस ने पूरा कर्जा माफ करने लिए कहा भी नहीं किया, मैं मान ली गल 90 हज़ार करोड़ वाली भी गल तुहाडी मान ली, मैं जानी साहब तुहानूं कह रहा पंजाब दे किसान नूं उस 6 हज़ार नाल कोई फायदा हुंदा दिखाई दिंदा? केपी सिंह जी असीं पिंडां जांदे आ इक घर दे 4-4 खाते है 40-40, 30-30 हज़ार रुपए किसान दे आ जांदा है ना जी, बड़ा सारा लगदा है, हुण 6 आ रहे ने, अगे 50 होगा, उस तो अगे लख, इस तरह वधदे जाणगे जिस तरह ठीक सिस्टम हुंदा जाएगा। चलो एक मैं होर छोटा जिहा ब्रेक लैणा, ब्रेक तों वापस आऊंगा। जानी साहब दे कोले असीं बड़े सीधे सवाल रख रहे हैं, कोई इहो जिहा टैक्नीकल सवाल नहीं रख रहे जिहड़े तुहाडी समझ दे विच समझाने लिए सानू कोई विस्तार पूर्वक चर्चा करनी पवे। इन्हां बिलों ते असीं लगातार चर्चा करते आ रहे हैं, मिस्टर जियानी नूं असीं इस करके सद्या कि असीं इन्हां तों समझ सकीए कि इन्हां दी कोआर्डिनेशन कमेटी है जिहड़ी ओह की कर रही है, क्योंकि सवाल यह हैगा कि अंदोलन जे जिन्ना लंबा चलेगा उन्ना यह टकराव वधूगा, तो उस टकराव दे विचाले नुकसान सारियां धिरां दा, तो जे नुकसान हो रहा तो उस दे विच किसे नूं तां पुल बन दा काम करना पवेगा, ये पोलिटिकल पार्टियां अपने ट्रैक्टर चक के इस अंदोलन के जरिए अपनियां रोटियां सियासी रोटियां सेकदियां पईयां, सानूं सारिआं नूं इह समझ होनी चाहीदी है, पर किसान की आवाज़ किवें सुनी जाएगी, किहड़ी धिर है किसान की आवाज़ सुनेगी, यह सवाल अपने आप महत्वपूर्ण है, तो सानूं सारिआं नूं उह रोल अदा करना पवेगा कि सरकार नूं समझा सकीए, सरकार दे कन्नां तक आवाज़ पहुँचा सकीए कि किसान दा दर्द है वह समझे, किसान दे हालत है किसान की हालत है वह समझे, इस करके सवाल पूछ रहे। वापस आ रहे जानी साहब, सर तुसी हुण तिकर कित्थे कित्थे अप्रोच कीती है, किहड़े किहड़े धरने विच जाके आए हो, जां तुसी आपदे कोई उत्थों दे लोकल लीडर भेज के एक वारी टटोलन की कोशिश कीती है, कोई किसान जथेबंदी साडी गल सुन लवे? जी असी तां जिस दिन कमेटी बनी सी ना उस दिन सारिआं नाल मोबाइल ते गल सारिआं नाल हो गई सी, सारिआं नाल गल कीती सीगी, सानूं तां 31 जथेबंदियां ही कह रही सी 2 दिन रुक जाओ जी असी सलाह कर लैंदे आ, साडे वल किसे तरह की कमी नहीं है, उत्ते भी कोई कमी नहीं है, जदों ये मतलब इन्हां दी आपस 31 जिहड़ी यूनियन है, असीं चाहुंदे एक गल असीं उन्हां नूं जरूर कही कि तुसीं 31 दी 31 जथेबंदियां इकट्ठी होके इस बिल नूं जिहड़े 3 बिल जिहड़े अपने इन्हां नूं देख के अपना की करना चाहुंदे आ, एक कच्चा खरड़ा तैयार कर लो ताकि आपां नूं ज्यादा उत्थे मत्था पच्ची ना नहीं। ठीक है जानी साहब, तुसीं इह गल पहलां वी दोहराई है जानी साहब, मेरा सवाल सीगा तुसीं ग्राउंड ते जाण दी कोशिश कीती है जां सिर्फ फोन ते ही गलबात होई है? नहीं देखो जी असीं टाइम मंगिया, टाइम सानूं नहीं दित्ता उन्हां, अच्छा मिलन दा टाइम नहीं, किसी भी जथेबंदी ने टाइम नहीं दिता, उन्होंने कहा भी असि तुहानू मिलांगे नहीं, मैं कहा ठीक है जी टेलीफोन मोबाइल से गल उन्होंने होंदी है हो रही है और मोबाइल से गल करके साडी आ भी होगी भी तुसी किन्ने बंदयां ने जाना है, वह कहिंदा जी असि 5 बंदयां ने गल करनी है, 5 बंदयां ने गल करनी है, असि छट्टा कोई गल नहीं करेगा, ठीक है वह तुहाडी इच्छा है, साडे कोल जो आपदा तुसी 31 जथेबंदियां किसानां दी जिहड़ी समस्या लेके साडे नाल चलो, और उन्होंने कहता भी लैटर जिहड़ी चिट्ठी कढ़वा दो
ਤੇ ਹੁਣ 9 ਜਾਂ 10 ਤਾਰੀਖ ਨੂੰ ਚਿੱਠੀ ਜਿਹੜੀ ਆ ਜਾਏਗੀ ਔਰ ਉਹਦੇ ਵਿੱਚ ਬੈਠ ਕੇ ਜਿਹੜਾ ਹੈ ਹੱਲ ਹੋ ਜਾਊਗਾ। ਕੋਈ ਏਡੀ ਵੱਡੀ ਗੱਲ ਨਹੀਂ ਹੈ, ਕੋਈ ਏਡੀ ਸਮੱਸਿਆ ਨਹੀਂ। ਗੱਲ ਛੋਟੀ ਵੀ ਨਹੀਂ ਹੈਗੀ ਜਾਨੀ ਸਾਹਿਬ, ਗੱਲ ਛੋਟੀ ਵੀ ਨਹੀਂ ਹੈਗੀ। मैनीफेस्टो ते भी सवाल चुको, उन्हां दी नीतियां ते भी सवाल चुको, तुसी बतौर पोलिटिकल पार्टी सर तुहाडा हक बनदा है। तुसी सर इन्हां कानूनां नूं भी कंपैरिजन करदे पए हो, पंजाब दे जिहड़े लागू है उस तों बाद सेंटर ने की कीता, सर वो तुहाडा हक बनदा, तुसी कंपैरिजन करी चलो सर, साडे कोले तथ पए है। मेरा सवाल है जानी साहब, तुहाडे जिहड़े असीं तां पंजाब दे भविख की गल करदे पए हां, ते मेरा सवाल सर उन्हां तुहाडे जिहड़े लीडर है ना, उन्हां लीडरां दे नाल जिहड़े तुहाडे वर्कर लगे हुए आ, उन्हां दा सवाल भी हैगा। उन्हां दा सवाल कोई नहीं पुछदा पिया, उन्होंने वो कह रहे हैं केंद्र भी इन लीडर ने तुहाडे वर्गे जानी साहब वर्गे जां होर मास्टर मोहन लाल जां मनरंजन कालिया जिन्हें भी तुहाडे लोकल लीडर मदन मोहन मित्तल, मैं सारा नाम गिना सकदा, वो कहिंदे इन्हां ने तां मंत्रीशिप आ वजीरी भोग ली है, सानू तां मिलना तां बीजेपी नूं कुछ नहीं मिलना गा जिस तरीके नाल खेती कानून लागू कर दिते गए। सर आपके वर्करां वास्ते कोई सुनेहा दे दो, इत्थों आपके वर्करां नूं की कहोगे सर, वो डरे पए आ तुहाडे वर्कर। भारतीय जनता पार्टी का वर्कर कदे नहीं डरदा, और सच्ची गल जी है और दी सुनाई हमेशा आती है, सच्ची गल टिकती है, झूठी गल जी कांग्रेस या दूजी पार्टी करती नहीं। असी सच्चाई से खड़े हैं, असी किसान दे नाल खड़े हैं, असी मजदूर दे नाल खड़े हैं, असी पंजाब दे नाल खड़े हैं, असी पूरे हिंदुस्तान दे नाल खड़े हैं, और जिहड़ी भी कोई गल समस्या नूं हल करांगे इह साडा वादा है। असी किसे तरह के पिछे नहीं हटण वाले, आने वाले टाइम साडा वर्कर हौसले दे विच है, पंजाब दे विच एक इह 5-7 दिनां दे विच विच किसानां दे मसले हल करके खेतीबाड़ी मंत्री ने पार्लीमेंट में कहा 86% मार्जिनल फार्मर है, तो वो सवाल एक आ रहा, तुम आपके आप किसान कह रहे हो सर, तुम 86% आने हो या 14% आने हो? 14 किनू मनते हो जिहड़े तनाड़ किसान है सर? एक गल मेरी सुनो, ये सब तो एक बड़ा भ्रम, जरा सब तो बड़ा भ्रम यही है, जिथे मतलब सरप्लस एक्ट है, जिस देश के विच सरप्लस एक्ट है उत्थे बड़ा किसान कोई नहीं है, 18 एकड़ तो वध असी कोई नहीं रख सकते, जिथे सरप्लस एक्ट है वो तो किसी के बच्चे 4 हो गए, थोड़ी हो गई, 1 हो गया, 18 का मालिक हो गया। एदे विच पंजाब दे विच ए गल कहनी, हिंदुस्तान दे विच ए गल कहनी गलत है, वड्डा छोटा कोई किसान नहीं जिथे सर। खेतीबाड़ी मंत्री कह रहे हैं सर, जानी साहब खेतीबाड़ी मंत्री कह रहे हैं 86% छोटा किसान है, मतलब मैं तुम्हें तो कहना चाहता भी छोटा किसान और बड़ा किसान क्यों है, जितने सरप्लस एक्ट है उसे सानू 18 एकड़ तो उत्ते रखने की कानून की इजाजत ही नहीं है, पर बड़ा कौन हो गया? इधर किसी के फादर ने अगर 4 बच्चे पैदा करते वो छोटे हो गए, जिसे ओदे भरा दे 1 बच्चा हो गया वो बड़ा हो गया, जिथे सरप्लस एक्ट है बड़ा छोटा कोई नहीं है। बड़े छोटे अमरीका च है जिथे सरप्लस एक्ट नहीं है, बड़े छोटे उत्ते पाकिस्तान च है जिथे सरप्लस एक्ट नहीं है, इतने सरप्लस एक्ट है। ਤਾਂ ਕਿਸਾਨ ਇਹੀ ਤਾਂ ਸਵਾਲ ਕਰਦੇ ਪਏ ਆ, ਅਮਰੀਕਾ ਦਾ ਫੇਲ ਹੋਇਆ ਮਾਡਲ ਸਰ ਤੁਸੀਂ ਇੱਥੇ ਲਿਆ ਰਹੇ ਹੋ। ਦੇਖੋ ਅਮਰੀਕਾ ਦੀ ਗੱਲ ਹੋਰ ਹੈ, ਹਿੰਦੁਸਤਾਨ ਦੇ ਵਿੱਚ ਜਿਹੜਾ ਹਿੰਦੁਸਤਾਨ ਦੇਸ਼ ਹੈ ਜਿਹਦੀ ਆਬੋ ਹਵਾ ਹੈ, ਮਿਹਨਤ ਕਸ ਕਿਸਾਨ ਹੈ, ਔਰ ਹਿੰਦੁਸਤਾਨ ਦੇ ਵਿੱਚ ਸਭ ਕੁਝ ਹੋ ਸਕਦਾ ਹੈ, ਪਰ ਹਿੰਦੁਸਤਾਨ ਦੀ ਆਬਾਦੀ ਦੇ ਹਿਸਾਬ ਨਾਲ ਹਿੰਦੁਸਤਾਨ ਦੇ ਵਿੱਚ ਕੋਈ ਕਮੀ ਕਿਸੇ ਤਰ੍ਹਾਂ ਦੀ ਨਹੀਂ ਹੈ, ਸਾਡੀ ਸਿਰਫ ਪਾਲਿਸੀ ਹੈ ਇਹਨੂੰ ਠੀਕ ਕਰਨਾ ਹੈ, ਔਰ ਪਾਲਿਸੀ ਨੂੰ ਅਗਰ ਕੋਈ ਠੀਕ ਕਰ ਸਕਦਾ ਹੈ ਪਹਿਲੇ ਅਟਲ ਬਿਹਾਰੀ ਵਾਜਪੇਈ ਨੇ ਕੀਤੀ, ਹੁਣ ਨਰਿੰਦਰ ਮੋਦੀ ਕਰੇਗਾ, ਪਰ ਜਦੋਂ ਪਾਲਿਸੀ ਸਾਡੀ ਠੀਕ ਹੋ ਗਈ हिंदुस्तान खुशहाल होएगा, किसान खुशहाल होएगा, इन कोई रोक नहीं सकता। सर तुसी गन्ना काश्तकारां दा हाल पता तुहानू जानी साहब की हुंदा पंजाब दे विच? गन्ना काश्तकार मैं आप गन्ना बीजदा रहा, पैमटा जिहड़ी देखो गल सुनो तुहानू सर, एक मिंट जानी साहब मेरा सवाल वी लै लो नाल, जानी साहब तुसी बड़े सुलझे होए आगू हो सर, जानी साहब तुसी जदों गन्ना बीजदे सीगे ते सर गन्ना तुहानू पेमेंट सर कदों मिलदी सीगी? देखो 3-3 साल नहीं मिलती पेमेंट। अच्छा एक और है सर, वो एक मिनट जानी साहब आप तो सवाल नाल अगे वधूंगा सर, वो भी सर एक कंट्रैक्ट फार्मिंग का एक हिस्सा ही है सर, जे सरकारां सर उत्थे नहीं गन्ना काश्तकारां नूं पैसा दवा सकदी ते हुण सर कित्थों कर लोंगे, आपां कित्थों कर लांगे, तुसीं आप सोचो सर, तुसीं तां कल्ली कल्ली चीज़ जानदे हो जानी साहब, मैनूं तां कुछ कहण दी जरूरत ही नहीं, तुसीं तां भुगत भोगी हो। केपी सिंह जी मेरी थोड़ी जिही गल सुण लो। हाँ बोलो। मैं तुहानूं दस्सणा चाहुंदा भारतीय जनता पार्टी और श्रोमणी अकाली दल की सरकार से पेमेंट साल दी साल मिलती रही, कांग्रेस की जो सरकार आती है पेमेंट से रोला पैंदा है, कांग्रेस की जो 97 की साडी सरकार आई 4 साल की पेमेंट पई सी, जो भारतीय जनता पार्टी श्रोमणी अकाली सरकार आई उदो पेमेंट जी गन्ने की करवाई गई, ये कांग्रेस के लोग ने इन्हों की आप दी मिलना से मिलों फेल करने के तरीके चलते हुए, इन्होंने किसानों फेल गन्ने खेती चो फेल करता।
ਕਾਂਗਰਸ ਦੀ ਚਾਲਸੀ ਹੈ ਠੀਕ ਹੈ ਯਾਨੀ ਕਿ ਪ੍ਰਕਾਸ਼ ਸਿੰਘ ਬਾਦਲ ਕਿਸਾਨ ਹਿਤੈਸ਼ੀ ਹੈਗੇ ਇਹਦਾ ਮਤਲਬ ਹਾਂ ਇਹਦੇ ਚ ਮੈਂ ਕਹਿੰਦਾ ਇਹਦੇ ਵਿੱਚ ਕੋਈ ਮਨਾ ਕਰ ਸਕਦਾ ਬਾਦਲ ਸਾਹਿਬ ਨੂੰ ਕਾਂਗਰਸ ਤੇ ਆਪਣੇ ਬਾਦਲ ਸਾਹਿਬ ਨੂੰ ਖੇਤੀ ਕਿਸਾਨ ਹਿਤੈਸ਼ੀ ਤੋਂ ਕੋਈ ਮਨਾ ਕਰ ਸਕਦਾ ਹੈ ਕਦੇ ਨਹੀਂ ਕਰ ਸਕਦਾ ਤੇ ਫਿਰ ਇਹਦਾ ਮਤਲਬ ਜੇ ਉਹ ਆਵਾਜ਼ ਚੁੱਕਦੇ ਪਏ ਆ ਪ੍ਰਕਾਸ਼ ਸਿੰਘ ਬਾਦਲ ਹਰੀ ਜਾਂ ਸੁਖਬੀਰ ਸਿੰਘ ਬਾਦਲ ਹਰੀ ਇਹਦਾ ਮਤਲਬ ਸਹੀ ਆਵਾਜ਼ ਚੁੱਕਦੇ ਪਏ ਸਹੀ ਅੱਡ ਹੋਏ ਤੁਹਾਡੇ ਨਾਲ ਉਹ ਨਹੀਂ ਜੀ ਅੱਡ ਹੋਣਾ ਨਾ ਹੋਣਾ ਇਹ ਕੋਈ ਵੱਡੀ ਗੱਲ ਨਹੀਂ ਹੈ ਕੋਈ ਕਹੇ ਵੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਿਸਾਨ ਹਿੱਤੀ ਸੀ ਨਹੀਂ ਸੀਗੇ ਜੋ ਕਿਸਾਨਾਂ ਵਾਸਤੇ ਭਾਰਤੀ ਜਨਤਾ ਪਾਰਟੀ ਦੇ ਨਾਲ ਮਿਲ ਕੇ ਅਟਲ ਬਿਹਾਰੀ ਵਾਜਪੇਈ ਦੇ ਨਾਲ ਮਿਲ ਕੇ ਕਿਸਾਨ ਬਰਬਾਦ ਹੋਇਆ 2 ਰੁਪਏ ਸੈਂਕੜੇ ਦੇ ਵਿਆਜ ਨਾਲ ਬੈਂਕ ਜਿਹੜੇ ਸਾਨੂੰ ਵੜਨ ਨਹੀਂ ਦਿੰਦੇ ਸੀ ਅਟਲ ਬਿਹਾਰੀ ਵਾਜਪੇਈ ਜਦੋਂ ਆਏ ਨਾ 6 ਸਾਲ ਉਦੋਂ ਸਾਨੂੰ ਸੁੱਖ ਸੁਵਿਧਾ ਮਿਲੀ ਆ ਸਾਨੂੰ ਗੋਲਡ ਕਾਰਡ ਕ੍ਰਿਸ਼ੀ ਕਾਰਡ ਅਸੀਂ ਡੀਜ਼ਲ ਬਲੈਕ ਤੇ ਡੀਜ਼ਲ ਲੈਂਦੇ ਸੀ ਬਲੈਕ ਤੇ ਯੂਰੀਆ ਲੈਂਦੇ ਸੀ ਅਟਲ ਬਿਹਾਰੀ ਵਾਜਪੇਈ ਨੇ ਬਲੈਕ ਤੋਂ ਖੇੜਾ ਛੁੜਾਇਆ ਕਾਂਗਰਸ ਦੀ ਸਰਕਾਰ ਤੇ ਬਲੈਕ ਦੀ ਸਰਕਾਰ ਯਾਨੀ ਕਿ ਜਾਨੀ ਸਾਹਿਬ ਤੁਹਾਨੂੰ ਇਸ ਗੱਲ ਤੋਂ ਗੁੱਸਾ ਆਉਂਦਾ ਕਿ ਆੜਤੀ ਹੈ ਜਿਹੜੇ ਕਿਸਾਨਾਂ ਤੋਂ ਵਿਆਜ ਜ਼ਿਆਦਾ ਲੈਂਦੇ ਪਏ ਤੁਹਾਨੂੰ ਇਸ ਗੱਲ ਤੋਂ ਗੁੱਸਾ ਆ ਰਿਹਾ ਇਹ ਗੁੱਸਾ ਨਹੀਂ ਹੈ ਜੀ ਦੇਖੋ ਇਹ ਅਗਰ ਆਪਾਂ ਜੋ ਉਸ ਟਾਈਮ ਸਿਸਟਮ ਸੀਗਾ ਜੀ ਨਹੀਂ ਹੁਣ ਕੋਈ ਆਪਾਂ ਗੁੱਸਾ ਨਹੀਂ ਕਰਨ ਵਾਲੀ ਗੱਲ ਨਹੀਂ ਹੁਣ ਵੀ ਸਰ ਆੜਤੀਆਂ ਨੂੰ ਵਿਚੋਲਾ ਜਿਵੇਂ ਕਹਿੰਦੇ ਹੋ ਸਰ ਆੜਤੀ ਐਸੋਸੀਏਸ਼ਨ ਗੁੱਸੇ ਹੋਈ ਪਈ ਆ ਉਹ ਕਹਿੰਦੇ ਸਾਨੂੰ ਵਿਚੋਲਾ ਸ਼ਬਦ ਕਿਉਂ ਵਰਤਦੇ ਹੋ ਤੁਸੀਂ ਸ਼ਬਦ ਪੰਜਾਬ ਦੇ ਆੜਤੀਆਂ ਵਾਸਤੇ ਨਹੀਂ ਹੈ ਪੰਜਾਬ ਦੇ ਆੜਤੀਆਂ ਵਾਸਤੇ ਕਮਿਸ ਪੰਜਾਬ ਦੇ ਵਿੱਚ ਜਿਹੜੇ ਵਿਚੋਲੇ ਨਹੀਂ ਹੈ ਉਹ ਤਾਂ ਕਮਿਸ਼ਨ ਏਜੰਟ ਕਮਿਸ਼ਨ ਦੇ ਗੱਲ ਹੈ ਜਿਹੜੇ ਬਾਹਰ ਜਿਹੜੇ ਹੈ ਨਾ ਬਾਹਰ ਜਿਹੜੇ ਉੱਥੇ ਜਿਹੜੇ ਹੈ ਵਿਚੋਲੀਏ ਜ਼ਿਆਦਾ ਹੈਗੇ ਜਿਹੜੇ ਵਿਚੋਲੀਏ ਕਿਹੜੇ ਹੁੰਦੇ ਨੇ ਉਹ ਕਿਸਾਨ ਦੀ ਫਸਲ ਵੇਚ ਲੈਂਦੇ ਨੇ ਮੈਂ ਤੁਹਾਡੀ ਇੱਕ ਇੰਟਰਵਿਊ ਸੁਣ ਰਿਹਾ ਸੀ ਜਾਨੀ ਸਾਹਿਬ ਵੇਚਦੇ ਨੇ ਔਰ ਇੱਥੇ ਕੀ ਹੈ ਇੱਥੇ ਕੋਈ ਉਹ ਆੜਤੀਆ ਫਸਲ ਨਹੀਂ ਲੈਂਦਾ ਕਿਸਾਨ ਦੀ ਉਹ ਤਾਂ ਦੁਕਾਨ ਤੇ ਜਾਂਦੇ ਆ ਉਹਨਾਂ ਦਾ ਕਮਿਸ਼ਨ ਲੈਣਾ ਪੰਜਾਬ ਦੇ ਵਿੱਚ ਕੋਈ ਹੈ ਜੀ ਦਲਾਲ ਕਹਿਣਾ ਗਲਤ ਹੈ ਨਾ ਅਸੀਂ ਉਹਨਾਂ ਵਾਸਤੇ ਕਹਿੰਦਾ ਮੋਦੀ ਸਾਹਿਬ ਨੇ ਵੀ ਕਹਿਤਾ ਵੀ ਆੜਤੀ ਕਮਿਸ਼ਨ ਏਜੰਟ ਨੇ ਨਾ ਕਿ ਦਲਾਲ ਦਲਾਲ ਨੇ ਬਾਹਰ ਦੂਸਰੀ ਸਟੇਟਾਂ ਦੇ ਜਿਹੜੇ ਕਿਸਾਨ ਤੋਂ ਸਸਤੇ ਭਾਅ ਤੇ ਆਪ ਖਰੀਦ ਲੈ ਅੱਗੇ ਆਪ ਵੇਚਦੇ ਨੇ ਚਲੋ ਤੁਹਾਡੀ ਕਮੇਟੀ ਸਰ ਇਹ ਗੱਲ ਵੀ ਲੈ ਕੇ ਜਾਊਗੀ ਕਿ ਦਲਾਲ ਸ਼ਬਦ ਨਾ ਵਰਤਿਆ ਜਾਵੇ ਵਿਚੋਲਾ ਸ਼ਬਦ ਨਾ ਵਰਤਿਆ ਜਾਵੇ ਬਿਲਕੁਲ ਨਹੀਂ ਵਰਤਣਾ ਚਾਹੀਦਾ ਜੀ ਕਿਸੇ ਨੂੰ ਨਹੀਂ ਵਰਤਣਾ ਚਾਹੀਦਾ ਮਾਨ ਸਨਮਾਨ ਇੱਕ ਦੂਸਰੇ ਦਾ ਅਸੀਂ ਕਰਨਾ ਚਾਹੀਦਾ ਕਰਾਂਗੇ ਚਲੋ ਇੱਕ ਹੋਰ ਛੋਟਾ ਬ੍ਰੇਕ ਲਵਾਂਗਾ ਜਾਨੀ ਸਾਹਿਬ ਆਖਰੀ ਹਿੱਸੇ ਵਿੱਚ ਅਸੀਂ ਹੋਵਾਂਗੇ ਜਾਨੀ ਸਾਹਿਬ ਤੋਂ ਹੁਣ ਥੋੜੇ ਜਿਹਾ ਪੋਲੀਟੀਕਲ ਸਵਾਲ ਵੀ ਲੈਣੇ ਬਣਦੇ ਆ ਉਹ ਵੀ ਜ਼ਰੂਰ ਲਵਾਂਗੇ ਕੋਈ ਪੋਲੀਟੀਕਲ ਲੀਡਰ ਨੇ ਇਹ ਤੇ ਇਹਨਾਂ ਤੋਂ ਜੇ ਪੋਲੀਟੀਕਲ ਲੀਡਰ ਵਾਲੇ ਸਵਾਲ ਨਾ ਲਏ ਤਾਂ ਪੋਲੀਟੀਕਲ ਲੀਡਰਾਂ ਨੂੰ ਇਹ ਲੱਗਦਾ ਹੁੰਦਾ ਕਿ ਸਾਡੇ ਕੋਲ ਤਾਂ ਸਵਾਲ ਪੁੱਛਿਆ ਹੀ ਨਹੀਂਗਾ ਬ੍ਰੇਕ ਤੋਂ ਵਾਪਸ ਆ ਰਿਹਾ ਜਾਨੀ ਸਾਹਿਬ ਤੁਹਾਨੂੰ ਸਰ ਪੰਜਾਬ ਦੇ ਬੀਜੇਪੀ ਦੇ ਇੱਕ ਵੱਡੇ ਆਗੂ ਹੋਣ ਦੇ ਨਾਤੇ ਇਉਂ ਲੱਗਦਾ ਕਿ ਅਕਾਲੀ ਦਲ ਨਾਲੋਂ ਗੱਠਜੋੜ ਨਹੀਂ ਟੁੱਟਣਾ ਚਾਹੀਦਾ ਸੀਗਾ ਦੇਖੋ ਜੀ ਇਹ ਮੇਰੇ ਸੋਚਣ ਨੇ ਮੇਰੇ ਕਹਿਣ ਨਾਲ ਕੀ ਹੈ ਜੀ ਇਹ ਤਾਂ ਭਾਰਤੀ ਜਨਤਾ ਪਾਰਟੀ ਜਾਂ ਸਾਡੇ ਲੀਡਰ ਨੇ ਅਸੀਂ ਤਾਂ ਤੋੜਿਆ ਨਹੀਂ ਜੀ ਅਸੀਂ ਕਦੇ ਨਾਰਾਜ਼ ਵੀ ਨਹੀਂ ਹੋਏ ਕਦੇ ਤੋੜਿਆ ਵੀ ਨਹੀਂ ਉਹ ਤਾਂ ਅਕਾਲੀ ਦਲ ਨੇ ਅਸਤੀਫਾ ਦਿੱਤਾ ਤੇ ਅਕਾਲੀ ਨਹੀਂ ਨਾਰਾਜ਼ ਤਾਂ ਤੁਸੀਂ ਗਿਆਨੀ ਸਾਹਿਬ ਕਈ ਵਾਰੀ ਹੋਏ ਹੋ ਜੋ ਤੁਸੀਂ ਮੰਤਰੀ ਸੀ ਨਾਰਾਜ਼ਗੀ ਤਾਂ ਉਦੋਂ ਵੀ ਹੋ ਗਈ ਸੀ ਚਾਰਾ ਮੰਤਰੀਆਂ ਨੂੰ ਘਰੇ ਬਿਠਾਤਾ ਸੀਗਾ ਵੀ ਬੈਠੋ ਥੋੜੀ ਦੇਰ ਉਦੋਂ ਬਾਅਦ ਦੇਖਾਂਗੇ ਕੀ ਕਰਨਾ ਨਾਰਾਜ਼ ਤਾਂ ਹੋਏ ਆ ਤੁਸੀਂ ਵੀ ਹੋਏ ਹੋ ਸਰ ਮੈਂ ਨਾਰਾਜ਼ ਕਦੇ ਨਹੀਂ ਹੁੰਦਾ ਕਿਸੇ ਤੋਂ ਨਾਰਾਜ਼ ਨਹੀਂ ਹੁੰਦਾ ਜੀ ਮੈਂ ਵਕਤ ਹੈ ਉਹਨੂੰ ਪਛਾਣਦਾ ਔਰ ਜੋ ਕਰਨਾ ਈਸ਼ਵਰ ਨੇ ਕਰਨਾ ਹੈ ਇਨਸਾਨ ਦੇ ਹੱਥ ਕੁਛ ਨਹੀਂ ਹੈ ਜਾਨੀ ਸਾਹਿਬ ਅਕਾਲੀ ਦਲ ਨਾਲ ਗੱਠਜੋੜ ਟੁੱਟਣਾ ਚਾਹੀਦਾ ਸੀ ਕਿ ਟੁੱਟਣਾ ਚਾਹੀਦਾ ਸੀਗਾ ਮੈਂ ਤੁਹਾਡੀ ਰਾਏ ਜਾਨਣਾ ਚਾਹੁੰਦਾ ਦੇਖੋ ਜਦੋਂ ਨੂੰ ਮਾਸਤਾ ਰਿਸ਼ਤਾ ਜਿੱਤੇ ਕਹਿ ਦੇ ਹਰ ਵਾਰ ਅਸੀਂ ਸਟੇਜ ਤੇ ਕਹਿੰਦੇ ਅਕਾਲੀ ਦਲ ਔਰ ਭਾਰਤੀ ਜਨਤਾ ਪਾਰਟੀ ਨੂੰ ਮਾਸਤਾ ਰਿਸ਼ਤਾ ਤੇ ਨੂੰ ਮਾਸਤਾ ਅਲੱਗ ਕਿਵੇਂ ਹੋ ਸਕਦਾ ਹੈ ਹੋਇਆ ਤਾਂ ਦਰਦ ਤਾਂ ਹੁੰਦਾ ਹੈ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਹਿਣ ਨੂੰ ਕੋਈ ਕੁਛ ਵੀ ਕਹੇ ਉੱਪਰਲੇ ਮਨੋਂ ਕਹੇ ਨੂੰ ਮਾਸ ਦਾ ਰਿਸ਼ਤਾ ਕਹਿ ਕੇ ਜੇ ਨੂੰ ਮਾਸ ਤੋਂ ਅਲੱਗ ਹੋਏਗਾ ਤਾਂ ਦਰਦ ਹੋਏਗਾ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਪਰ ਮੈਨੂੰ ਇਸ ਚੀਜ਼ ਦੀ ਗੱਲ ਹੈ ਕਿ ਭਾਰਤੀ ਜਨਤਾ ਪਾਰਟੀ ਦੇ ਲੀਡਰਾਂ ਨੇ ਭਾਰਤੀ ਜਨਤਾ ਪਾਰਟੀ ਵਰਕਰਾਂ ਨੇ ਅਸੀਂ ਨਹੀਂ ਤੋੜਿਆ ਅਕਾਲੀ ਦਲ ਆਪਣੇ ਆਪ ਛੱਡ ਕੇ ਗਿਆ ਪਰ ਤੁਹਾਡੇ ਰਿਜ਼ਾਈਨ ਦਿੱਤਾ ਉਹ ਜਿਹੜੇ ਦਾ ਲੋਕ ਜਾਨੀ ਸਾਹਿਬ ਤੁਸੀਂ ਇਹ ਗੱਲ ਕਹਿ ਰਹੇ ਹੋ ਪਰ ਤੁਹਾਡੇ ਜਿਹੜੇ ਟ੍ਰਿਪਲ ਐਮ ਹੈ ਬੀਜੇਪੀ ਦੀ ਮਰਨਜਨ ਕਾਲੀਆ ਮਾਸਟਰ ਮੋਹਨ ਲਾਲ ਮਦਨ ਮੋਹਨ ਮਿੱਤਲ ਇਹ ਤਾਂ ਸਰ ਵਾਰ ਵਾਰ ਕਹਿ ਰਿਹਾ ਕਿ ਸਾਨੂੰ ਬਹੁਤ ਪਹਿਲਾਂ ਅਲੱਗ ਹੋ ਜਾਣਾ ਚਾਹੀਦਾ ਸੀਗਾ ਤੁਸੀਂ ਤੁਹਾਡੀ ਰਾਏ ਵੱਖਰੀ ਲੱਗਦੀ ਪਈ ਮੈਨੂੰ ਮੇਰੀ ਰਾਏ ਆਪਣੇ ਵੱਖਰੀ ਹੈ ਦੇਖੋ ਜਿਨ੍ਹਾਂ ਦੇ ਨਾਲ ਰਹੇ ਆ ਉਹਨਾਂ ਦੀ ਆਲੋਚਨਾ ਕਦੇ ਨਹੀਂ ਕਰਨੀ ਚਾਹੀਦੀ ਜਦੋਂ ਅਸੀਂ 15 ਸਾਲ ਨਾਲ ਹਿੰਡਾਏ ਆ 15 ਸਾਲ ਨਾਲ ਰਹੇ ਆ ਔਰ ਫਿਰ ਅਸੀਂ ਅਗਰ ਮੰਚ ਤੇ ਮੇਰੀ ਮੈਨੂੰ ਸ਼ੋਭਾ ਨਹੀਂ ਦਿੰਦੀ ਇਹ ਗੱਲ ਕਿ ਅਸੀਂ ਕਿਸੇ ਆਲੋਚਨਾ ਕਰੀਏ ਠੀਕ ਹੈ ਆਪਣੀ ਆਪਣੀ ਫੀਲਡ ਹੈ ਰਾਜਨੀਤੀ 'ਚ ਆਪਣਾ ਆਪਣਾ ਹਿੱਤ ਦੇਖਣਾ ਆਪਣਾ ਆਪਣਾ ਕੰਮ ਕਰਨਾ ਸਾਡੀ ਫੀਲਡ ਅਲੱਗ ਅਸੀਂ ਕੰਮ ਅਲੱਗ ਕਰਨਾ ਇਹ ਨਹੀਂ ਕਿ ਅਸੀਂ ਆਲੋਚਨਾ ਕਰਕੇ ਕੋਈ ਗੱਲ ਕਰੀਏ ਮੇਰੇ ਮੂੰਹ ਤੋਂ ਮੈਨੂੰ ਨਹੀਂ ਸ਼ੋਭਾ ਦਿੰਦਾ ਕੋਈ ਗੱਲ ਸਰ ਰਾਹੁਲ ਗਾਂਧੀ ਦੀ ਬੜੀ ਆਲੋਚਨਾ ਕਰਦੇ ਹੋ ਤੁਸੀਂ ਰਾਹੁਲ ਗਾਂਧੀ ਕੋਈ ਇਸ਼ੂ ਚੱਕਦੇ ਤੁਸੀਂ ਕਹਿੰਦੇ ਪੋਲੀਟੀਕਲ ਟੂਰਿਜ਼ਮ ਹੈ ਗਵਰਨਮੈਂਟ ਸਪੌਂਸਰਡ ਪ੍ਰੋਗਰਾਮ ਹੈ ਇਹਨਾਂ ਦੇ ਉਹਨਾਂ ਦੀ ਆਲੋਚਨਾ ਨਹੀਂ ਕਿਉਂ ਕਰਦੇ ਹੋ ਸਰ ਰਾਹੁਲ ਗਾਂਧੀ ਤੋਂ ਦਿੱਕਤ ਕੀ ਤੁਹਾਨੂੰ ਰਾਹੁਲ ਗਾਂਧੀ ਤਾਂ ਇੱਕ ਮਜ਼ਾਕ ਦਾ ਪਾਤਰ ਹੈ ਬਿਨਾਂ ਵਜ੍ਹਾ ਇਸ਼ੂ ਛੱਡਦਾ ਉਹਨੂੰ ਪੁੱਛਣ ਵਾਲੇ ਵੀ ਤੂੰ ਪੰਜਾਬ 'ਚ ਕੀ ਲੈਣਾ ਹੈ
ਤੂੰ ਦਿੱਲੀ ਦੇਂਦਾ ਧਰਨਾ ਦਿੱਲੀ ਗੱਲ ਕਰਦਾ ਵੀ ਕਿਸਾਨਾਂ ਦੱਸਿਆ ਕਿ ਇੱਥੇ ਕਿਤੇ ਟਰੈਕਟਰ ਜਿਹੜਾ ਹੁੰਦਾ ਦੱਸੋ ਖਾਮ ਖਾਈ ਦੇਖੋ ਪੰਜਾਬ ਦੇ ਵਿੱਚ ਪੰਜਾਬ ਇੱਕ ਇਹੋ ਜਿਹਾ ਸੂਬਾ ਹੈ ਇਸ ਤਰ੍ਹਾਂ ਦੀ ਉੱਥੇ ਗੱਲਾਂ ਕਰਨੀ ਅੱਛੀ ਨਹੀਂ ਹੈ ਇੱਥੇ ਤਾਂ ਪੰਜਾਬ ਦੇ ਵਿੱਚ ਇਹ ਤਾਂ ਮੈਂ ਲੱਗਦਾ ਹੈ ਵੀ ਇਹ ਅੱਗ ਲਾਉਣ ਨੂੰ ਫਿਰਦੇ ਨੇ ਸਾਰੇ ਮਾਚਿਸ ਜੇਬ 'ਚ ਪਾਈ ਫਿਰਦੇ ਨੇ ਸਾਰੀ ਪਾਰਟੀਆਂ ਵੀ ਪੰਜਾਬ 'ਚ ਅੱਗ ਲੱਗੇ ਉਹਨਾਂ ਨੂੰ ਪੁੱਛਣਾ ਹੋਵੇ ਜੇ ਅੱਗ ਲੱਗੇਗੀ ਤਾਂ ਕੌਣ ਬਚੇਗਾ ਇਹਦੇ ਵਿੱਚ ਕੀ ਰਾਹੁਲ ਗਾਂਧੀ ਨੂੰ ਜਾਂ ਕੈਪਟਨ ਨੂੰ ਜਾਂ ਆਮ ਆਦਮੀ ਪਾਰਟੀ ਨੂੰ ਕਿਸ਼ਨ ਸਿੰਘ ਸਭ ਨੂੰ ਛੇਕ ਆਏਗਾ ਸਾਨੂੰ ਇਹਦੀ ਗੱਲ ਕਰਨੀ ਨਹੀਂ ਚਾਹੀਦੀ ਹੈ ਜਾਨੀ ਸਾਹਿਬ ਅਗਲਾਂ ਵਾਲੀ ਗੱਲ ਨਹੀਂ ਕਰਨੀ ਜਾਨੀ ਸਾਹਿਬ ਅਗ ਬੁਝਾਉਣ ਵਾਲੀ ਗੱਲ ਕਰਨੀ ਚਾਹੀਦੀ ਹੈ ਅੱਛੀ ਗੱਲ ਕਰਨੀ ਚਾਹੀਦੀ ਹੈ ਠੰਡੀ ਗੱਲ ਕਰਨੀ ਚਾਹੀਦੀ ਹੈ ਪੰਜਾਬ ਦੇ ਹਿੱਤ ਦੀ ਗੱਲ ਕਰਨੀ ਚਾਹੀਦੀ ਹੈ ਕਿਸਾਨ ਦੇ ਕਿਸਾਨਾਂ ਦੀ ਗੱਲ ਕਰਨੀ ਚਾਹੀਦੀ ਹੈ ਨੌਜਵਾਨਾਂ ਦੀ ਗੱਲ ਕਰਨੀ ਚਾਹੀਦੀ ਹੈ ਪਿਆਰ ਨਾਲ ਔਰ ਮਿੱਠੀ ਗੱਲ ਕਰਨੀ ਚਾਹੀਦੀ ਹੈ ਜਿਹਦੇ ਨਾਲ ਸ਼ਾਂਤੀ ਬਣੇ ਮਾਹੌਲ ਖਰਾਬ ਕਰਨਾ ਅੱਛੀ ਗੱਲ ਨਹੀਂ ਜਾਨੀ ਸਾਹਿਬ ਮਾਹੌਲ ਕਿਵੇਂ ਖਰਾਬ ਹੋ ਜਾਊਗਾ ਜਾਨੀ ਸਾਹਿਬ ਪੰਜਾਬ ਨੂੰ ਡਰਾਉਣੇ ਕਿਉਂ ਰਹਿੰਦੇ ਆ ਹਮੇਸ਼ਾ ਆਪਾਂ ਪੰਜਾਬ ਦੇ ਵਿੱਚ ਤਾਂ ਬਹੁਤ ਅਮਨ ਸ਼ਾਂਤੀ ਹੈ ਭਾਈਚਾਰਕ ਸਾਂਝ ਹੈ ਕਿਸਾਨ ਅੰਦੋਲਨ ਹੈ ਉਹ ਬੜਾ ਬੜਾ ਦ੍ਰਿੜ ਚੱਲਦਾ ਪਿਆ ਸਰ ਆਪਦੇ ਜਿਹੜਾ ਉਹਨਾਂ ਦਾ ਟੀਚਾ ਹੈਗਾ ਸਰ ਉਹਦੇ ਉਹ ਆਪਦਾ ਕਾਇਮ ਹੈ ਤੁਸੀਂ ਸਰ ਇਹ ਬਿਆਨ ਕਿਉਂ ਦਿੰਦੇ ਹੋ ਪੋਲੀਟੀਕਲ ਲੀਡਰ ਸਾਰੇ ਅੱਗ ਲਾਉਣ ਵਾਲੇ ਮੇਰੀ ਗੱਲ ਹਾਂ ਮੇਰੀ ਗੱਲ ਸੁਣੋ ਤੁਸੀਂ ਦੇਖੋ ਇੱਕ ਸਟੇਜ ਤੇ ਖੜਾ ਹੋ ਗਏ ਜ਼ਮੀਨਾਂ ਹੜਪ ਜਾਣਗੀਆਂ ਅਜੇ ਅਲਾਈਸ ਪੈਟਰੋਲ ਪੰਪ ਹੈ ਉਹਨਾਂ ਨੂੰ ਘੇਰ ਕੇ ਬਹਿਣਾ ਜਾਂ ਟੋਲ ਪਲਾਜ਼ਾ ਨੂੰ ਕਰਕੇ ਘੇਰ ਕੇ ਬਹਿਣਾ ਮੈਂ ਉਹ ਅੱਛੀ ਗੱਲ ਥੋੜੀ ਹੈ ਇਹ ਲੋਕ ਉਂਗਲੀਆਂ ਲਾਉਂਦੇ ਨੇ ਦੱਸੋ ਮੈਨੂੰ ਇਹ ਕੋਈ ਕਹਾਣੀ ਹੈ ਜੋ ਲੋਕਾਂ ਬਾਅਦ ਇੰਡਸਟਰੀ ਹੈ ਉਹਦੇ ਵਿੱਚ ਇੰਡਸਟਰੀ ਨੇ ਆਉਣਾ ਹੈ ਆਪਾਂ ਚਾਹੁੰਦੇ ਹਾਂ ਇੰਡਸਟਰੀ ਸਾਡੇ ਚੱਲੇ ਤਾਂ ਹੀ ਸਾਡਾ ਫਾਇਦਾ ਕਿਸਾਨ ਦਾ ਤਾਂ ਹੀ ਫਾਇਦਾ ਹੋਵੇਗਾ ਜੀ ਆ ਫਿਰ ਕਿਸਾਨ ਫਾਇਦਾ ਕਿਵੇਂ ਹੋਊਗਾ ਇਹ ਚੀਜ਼ਾਂ ਸਾਡੇ ਨੂੰ ਹੋਣੀ ਚਾਹੀਦੀ ਹੈ ਅੱਜ ਮੈਂ ਦੇਖਦਾ ਕੁਝ ਸਰਾਰਤੀ ਅਨਸਰ ਜਾ ਕੇ ਜਿਹੜਾ ਉਹ ਮੋਗੇ ਕੋਲ ਜਿਹੜਾ ਗੋਦਾਮ ਬਣਿਆ ਹੈ ਉਹਦਾ ਕੀ ਨਾਂ ਅਡਾਣੀ ਦਾ ਉਹਨੂੰ ਜਾ ਕੇ ਘੇਰ ਲੈਣਾ ਕਿ ਸਾਨੂੰ ਅਜੇ ਗੋਦਾਮਾਂ ਦੀ ਲੋੜ ਨਹੀਂ ਹੈ ਮੈਂ ਬਣਾ ਨਹੀਂ ਸਕਦਾ ਕਿਸੇ ਦਾ ਮੈਂ ਲਾ ਨਹੀਂ ਸਕਦਾ ਇਹ ਗੱਲ ਮਤਲਬ ਇਹ ਗੱਲਾਂ ਸੋਭਾ ਨਹੀਂ ਦਿੰਦੀਆਂ ਤਰੱਕੀ ਤਰੱਕੀ ਮਤਲਬ ਇੰਡਸਟਰੀ ਨਾਲ ਵੀ ਹੁੰਦੀ ਹੈ ਤਰੱਕੀ ਕਿਸਾਨ ਨਾਲ ਵੀ ਹੁੰਦੀ ਹੈ ਅਸੀਂ ਸਾਰੇ ਮਿਲ ਕੇ ਕੰਮ ਕਰਾਂਗੇ ਅਸੀਂ ਇੱਕ ਪਰਿਵਾਰ ਹੈਗੇ ਹਾਂ ਔਰ ਜਦੋਂ ਤੱਕ ਅਸੀਂ ਇਕੱਠੇ ਹੋ ਕੇ ਕੋਈ ਗੱਲ ਨਹੀਂ ਕਰਾਂਗੇ ਉਦੋਂ ਤੱਕ ਨਹੀਂ ਬੁਲਾ ਸਕਦਾ ਸਟੇਜਾਂ ਤੇ ਮੰਚ ਤੇ ਝੂਠ ਮਾਰਦੇ ਨੇ ਜ਼ਮੀਨ ਹੜਪ ਜਾਣੀ ਹੈ ਯਾਨੀ ਕਿ ਜਾਨੀ ਸਾਹਿਬ ਤੁਸੀਂ ਕਹਿ ਰਹੇ ਹੋ ਕਿ ਅੰਬਾਨੀ ਅਡਾਨੀ ਦੇ ਬਿਨਾਂ ਹੁਣ ਸਾਡਾ ਸਿਸਟਮ ਨਹੀਂ ਚੱਲ ਸਕਦਾ ਸਰਕਾਰਾਂ ਨੇ ਹੱਥ ਖੜੇ ਕਰਤੇ ਆ ਵੀ ਅਸੀਂ ਨਾ ਰਿਕੁਆਇਰਮੈਂਟ ਕਰ ਸਕਦੇ ਹਾਂ ਨਾ ਅਸੀਂ MSP ਇਨਸ਼ੋਰ ਕਰ ਸਕਦੇ ਹਾਂ ਨਾ ਅਸੀਂ ਮੰਡੀ ਪਹੁੰਚਾ ਸਕਦੇ ਹਾਂ ਉਹ ਸਰਕਾਰ ਨੇ ਹੱਥ ਖੜੇ ਕਰਤੇ ਉਹਨਾਂ ਦਾ ਅਲੱਗ ਕੰਮ ਹੈ ਅਸੀਂ ਨਹੀਂ ਕਹਿੰਦੇ ਵੀ ਉਹਨਾਂ ਬਾਗਰ ਨਹੀਂ ਸਰਦਾ ਸਾਨੂੰ ਉਦਯੋਗ ਚਾਹੀਦਾ ਕੋਈ ਟਾਟਾ ਬਿੜਲਾ ਹੋਰ ਵੀ ਤਾਂ ਸਾਰੀ ਚਾਹੀਦੇ ਸਾਨੂੰ ਅਸੀਂ ਇਹਨਾਂ ਦਾ ਕਿਉਂ ਵਿਰੋਧ ਕਰਦੇ ਹਾਂ ਸਾਨੂੰ ਵਿਰੋਧ ਕਰਨ ਦੀ ਕੀ ਲੋੜ ਹੈ ਦੱਸੋ ਸਾਡੀ ਮੰਗ ਹੈ ਜਿਹੜੀ ਕ੍ਰਿਸ਼ੀ ਦੀ ਹੈ ਅਸੀਂ ਸਾਡੀ ਨਰਿੰਦਰ ਮੋਦੀ ਜੀ ਨੇ ਪੂਰੀ ਕਰਨੀ ਹੈ ਉਹ ਸਾਡੀ ਪੂਰੀ ਹੋਏਗੀ ਅਸੀਂ ਟੇਬਲ ਤੱਕ ਕਰਾਂਗੇ ਉਹਦੇ ਵਿੱਚ ਜੋ ਕਿਸਾਨ ਦੀ ਸਮੱਸਿਆ ਹੋ ਜੂਗੀ ਉਹ ਰਾਜਨੀਤੀ ਕਿਉਂ ਸਿੱਖ ਰਹੇ ਨੇ ਕਿਉਂ ਇਹ ਟਰੈਕਟਰ ਲੈ ਕੇ ਇਹ ਫਿਰ ਕੇ ਕਿਉਂ ਝੂਠ ਮਾਰ ਮਾਰ ਲੋਕਾਂ ਨੂੰ ਗੁੰਮਰਾਹ ਕਰ ਰਹੇ ਨੇ ਸਰ ਲੋਕਾਂ ਨੂੰ ਗੁੰਮਰਾਹ ਮੈਂ ਵਾਰ ਵਾਰ ਫਿਰ ਉਹੀ ਸਵਾਲ ਕਰ ਰਿਹਾ ਜਾਨੀ ਸਾਹਿਬ ਕਿਸਾਨ ਸਰ ਗੁੰਮਰਾਹ ਕਿਵੇਂ ਹੋ ਜੂਗਾ ਜਾਨੀ ਸਾਹਿਬ ਇਹ ਤਾਂ ਮਾਮਲੇ ਮਾਨ ਮੈਂ ਲਾਡੋ ਦੀ ਬੁਆ ਉਹ ਗੱਲਾਂ ਕਰਦੇ ਫਿਰਦੇ ਇਹਨਾਂ ਨੂੰ ਜਿਹੜੀ ਇਹ ਕਿਸਾਨ ਜਥੇਬੰਦੀਆਂ ਨੇੜੇ ਨਹੀਂ ਲੱਗਣ ਦਿੰਦੀ ਖਾਮ ਖਾਂਜੇ ਤੇ ਫਿਰ ਇਹਦਾ ਮਤਲਬ ਕਿਸਾਨ ਗੁੰਮਰਾਹ ਤਾਂ ਨਹੀਂ ਹੈਗੇ ਨੇ ਸਰ ਕਿਸਾਨ ਨੂੰ ਤਾਂ ਪਤਾ ਲੱਗ ਗਿਆ ਸਿਆਸਤ ਕੀ ਕਰਦੀ ਪਈ ਸਾਡੇ ਨਾਲ ਇਸ ਲਈ ਕਿਸਾਨ ਵੜਨ ਨਹੀਂ ਦਿੰਦੀ ਪਈ ਨਾ ਤੁਹਾਨੂੰ ਵੜਨ ਦਿੰਦੀ ਪਈ ਨਾ ਉਹਨਾਂ ਨੂੰ ਵੜਨ ਦਿੰਦੀ ਪਈ ਹੈ ਕਿਸਾਨ ਗੁੰਮਰਾਹ ਨਹੀਂ ਹੈ ਕਿਸਾਨ ਆਪਦੀ ਸਮੱਸਿਆ ਜਿਹੜੀ ਹੈ ਕਿਸਾਨ ਦੀ ਜਾਇਜ਼ ਹੈ ਉਹਨਾਂ ਦੇ ਜੋ ਖੱਸੇ ਜਾਇਜ਼ ਹੈ ਅਸੀਂ ਹੱਲ ਕਰਾਂਗੇ ਚਲੋ ਇਹ ਗੱਲ ਤਾਂ ਮੈਂ ਵੈਲਕਮ ਕਰਦਾ ਤੁਸੀਂ ਕਹਿ ਰਹੇ ਵੀ ਕਿਸਾਨ ਦੀ ਸਮੱਸਿਆ ਜਾਇਜ਼ ਹੈ ਕਿਸਾਨ ਦੀ ਗੱਲ ਸੁਣਾਂਗੇ ਤੁਸੀਂ ਸਰ ਰਾਹੁਲ ਗਾਂਧੀ ਦਾ ਕਹਿ ਦਿੰਦੇ ਆ ਕੋਈ ਗੱਦਿਆਂ 'ਤੇ ਬੈਠੇ ਆ ਟਰੈਕਟਰ ਗੱਦਿਆਂ ਵਾਲਾ ਹੈ ਰਾਹੁਲ ਗਾਂਧੀ ਕਹਿੰਦੇ ਆ ਕਹਿੰਦੇ ਮੋਦੀ ਸਾਹਿਬ ਨੂੰ ਕਦੇ ਸਵਾਲ ਕਰੋ ਤੁਸੀਂ 8,000 ਕਰੋੜ ਦਾ ਜਹਾਜ਼ ਕਿਉਂ ਖਰੀਦਿਆ ਉਹ ਸਾਡੇ ਤਾਂ ਗੱਦਿਆਂ 'ਤੇ ਸਵਾਲ ਚੱਕ ਰਹੇ ਕੁਸ਼ਨ 'ਤੇ ਸਵਾਲ ਚੱਕ ਲਿਓ ਕਹਿੰਦੇ ਟਰੈਕਟਰ 'ਤੇ ਬਹਿਣਾ ਜ਼ਰੂਰੀ ਸੀ ਕਾਰ 'ਤੇ ਬਹਿ ਜਾਂਦਾ ਚਲੋ ਇੱਕ ਆਖਰੀ ਸਵਾਲ ਜਾਨੀ ਸਾਹਿਬ ਜਦੋਂ ਵੀ ਸਰ ਕੋਈ ਟੁੱਟ ਭਾਜ ਹੁੰਦੀ ਹੈ ਗੱਠਜੋੜ ਦੇ ਪਹਿਲਾਂ ਜਦੋਂ ਰੋਲੇ ਪੈਂਦੇ ਸੀਗੇ ਤੁਹਾਡੇ ਲੀਡਰ ਫਟਾਫਟ ਕਹਿਣ ਲੱਗ ਪੈਂਦੇ ਨਵਜੋਤ ਸਿੰਘ ਸਿੱਧੂ ਆ ਜਾਓ ਫਟਾਫਟ 117 ਸੀਟਾਂ ਦੇ ਉੱਤੇ ਤੁਹਾਡੇ ਕੋਲ ਸਰ ਲੀਡਰ ਹੈ ਨਹੀਂ ਇਹਦਾ ਮਤਲਬ ਅਤੇ ਨਵਜੋਤ ਸਿੰਘ ਸਿੱਧੂ ਦੇ ਜ਼ਰੀਏ ਤੁਸੀਂ ਚਾਹੁੰਦੇ ਹੋ ਥੋੜ੍ਹਾ ਬਹੁਤ ਵੋਟ ਬੈਂਕ ਸਾਡੇ ਵੱਲ ਸ਼ਫਲ ਹੋ ਜੂਗਾ ਨਵਜੋਤ ਸਿੰਘ ਸਿੱਧੂ ਦੀ ਲੋੜ ਹੈ 117 ਲੀਡਰ ਤੁਹਾਡੇ ਕੋਲ ਹੈ ਨਹੀਂ ਗੇ ਗਰਾਊਂਡ 'ਤੇ ਨਹੀਂ ਜੀ ਨਵਜੋਤ ਜੋ ਵੀ ਪਾਰਟੀ ਦੇ ਵਿੱਚ ਆਵੇ ਉਹਨਾਂ ਦਾ ਸਵਾਗਤ ਹੈ ਭਾਵੇਂ ਨਵਜੋਤ ਸਿੱਧੂ ਆ ਜਾਏ ਕੈਪਟਨ ਸਾਹਿਬ ਆ ਜਾਏ ਤਾਂ ਸਵਾਗਤ ਹੈ ਰਾਹੁਲ ਗਾਂਧੀ ਸਾਡੀ ਪਾਰਟੀ 'ਚ ਆ ਜਾਏ ਤਾਂ ਸਵਾਗਤ ਹੈ ਅਸੀਂ ਤਾਂ ਸਾਰਿਆਂ ਦਾ ਸਵਾਗਤ ਕਰਦੇ ਹਾਂ ਨਾਲੇ ਕਹਿੰਦੇ ਸਰ ਤੁਸੀਂ ਰਾਹੁਲ ਗਾਂਧੀ ਕੈਪਟਨ ਅਮਰਿੰਦਰ ਡਰਾਮਾ ਕਰਦੇ ਆ ਤੁਸੀਂ ਉਹਨਾਂ ਨੂੰ ਵੀ ਲੈਣ ਨੂੰ ਤਿਆਰ ਫਿਰਦੇ ਹੋ ਨਾ ਡਰਾਮਾ ਵਾਲਿਆਂ ਨੂੰ ਐਜ਼ ਅ ਵਰਕਰ ਹਾਂ ਐਜ਼ ਅ ਵਰਕਰ ਆ ਕੇ ਉਹਨਾਂ ਨੂੰ ਪਤਾ ਲੱਗ ਜੂਗਾ ਅੱਛਾ ਰਾਹੁਲ ਗਾਂਧੀ ਜੇ ਬੀਜੇਪੀ 'ਚ ਆ ਗਿਆ ਉਹਨਾਂ ਨੂੰ ਪਤਾ ਲੱਗ ਜੂ ਕੰਮ ਕਿਵੇਂ ਖਰੀਦਾ ਤੇ ਫਿਰ ਸਿੱਧੂ ਸਾਹਿਬ ਨੇ ਵੀ ਰੈਲੀ ਕੀਤੀ ਸੀਗੀ ਸਿੱਧੂ ਸਾਹਿਬ ਨੇ ਵੀ ਟਰੈਕਟਰ ਤੇ ਚੜੇ ਸੀਗੇ ਸਿੱਧੂ ਸਾਹਿਬ ਆਏ ਸੀਗੇ ਲੋਕਾਂ ਵਿੱਚ ਆਏ ਸੀਗੇ ਸਿੱਧੂ ਸਾਹਿਬ ਵੀ ਡਰਾਮਾ ਕਰਦੇ ਆ ਨਹੀਂ ਦੇਖੋ ਸਿੱਧੂ ਸਾਹਿਬ ਡਰਾਮਾ ਦੇਖੋ ਟਰੈਕਟਰਾਂ ਦੇ ਫਿਰਨਾ ਤਾਂ ਮੈਂ ਡਰਾਮਾ ਹੀ ਕਹੂੰਗਾ ਜੋ ਵੀ ਫਿਰਦਾ ਟਰੈਕਟਰਾਂ 'ਚ ਕਿਆ ਦਾ ਵਾਸਤੇ ਡਰਾਮਾ ਕਰਨਾ
ਲੋਕਾਂ ਦਾ ਕਾਹ ਸਾਡੀ ਸਮੱਸਿਆ ਸੀ ਹੱਲ ਕਰੀਏ ਗੱਲ ਮੁੱਕੀ। ਚਲੋ ਕੁੱਲ ਮਿਲਾ ਕੇ ਇੱਕ ਆਖਰੀ ਸਵਾਲ, ਤੁਹਾਡੀ ਇਹ 8 ਮੈਂਬਰੀ ਕਮੇਟੀ ਕੋਈ ਡਰਾਮਾ ਤਾਂ ਨਹੀਂ ਕਰਜੂ ਕਿਸਾਨਾਂ ਨਾਲ? ਯਾਨੀ ਸਾਹਿਬ ਅਸੀਂ ਕਿਸਾਨਾਂ ਨੂੰ ਨਾਲ ਲੈਣਾ ਹੈ ਤਾਂ ਅਸੀਂ ਡਰਾਮਾ ਕਿਉਂ ਕਰਾਂਗੇ? ਕਿਸਾਨਾਂ ਦੇ ਅਸੀਂ ਇੱਥੇ ਸੀ ਹਾਂ, ਕਿਸਾਨ ਖੁਸ਼ ਹੋਣਗੇ ਤਾਂ ਸਾਡਾ ਫਾਇਦਾ ਹੈ ਕਿ ਨੁਕਸਾਨ ਆ? ਦੱਸੋ ਕੋਈ ਬੰਦਾ ਆਪਦਾ ਨੁਕਸਾਨ ਚਾਹੁੰਦਾ? ਹਰੇਕ ਬੰਦਾ ਆਪਣਾ ਫਾਇਦਾ ਚਾਹੁੰਦਾ, ਹਰੇਕ ਪਾਰਟੀ ਆਪਣਾ ਫਾਇਦਾ ਚਾਹੁੰਦਾ, ਔਰ ਫਾਇਦਾ ਕਿਵੇਂ ਹੋਊਗਾ ਕਿ ਕਿਸਾਨਾਂ ਨਾਲ ਅਸੀਂ ਜੋ ਗੱਲ ਕਹੀ ਹੈ ਉਹਨਾਂ ਦੀ ਪੂਰੀ ਪੁਗਾਵਾਂਗੇ, ਕਿਸਾਨਾਂ ਦੀ ਸਮੱਸਿਆ ਨਾਲ ਜਾ ਕੇ ਹੱਲ ਕਰਾਵਾਂਗੇ ਤਾਂ ਹੀ ਸਾਨੂੰ ਫਾਇਦਾ ਹੋਣਾ। ਰਾਜਨੀਤੀ ਪਾਰਟੀ ਅਸੀਂ ਵਿਗਾੜ ਕੇ ਸਾਨੂੰ ਕੀ ਮਿਲ ਜਾਣਾ? ਚਲੋ ਜੇ ਅਸੀਂ ਵਿਗਾੜ ਨਹੀਂ ਹੋਵੇ ਤਾਂ ਅਸੀਂ ਫਿਰ ਰਾਜਨੀਤੀ 'ਚ ਕੰਮ ਹੀ ਆ ਕਾਨੂੰਨ ਰਹਿਣਾ ਅਸੀਂ बहुत बहुत ठीक बंदे की गल सुननी पैंदी है ते अच्छी सुनदे आ। बहुत धन्यवाद ज्ञानी साहब, तुसी गल बड़ी ईमानदारी नाल स्वीकार की है कि किसानों के अंदोलन नाल तुहानू नुकसान हो रहा। बहुत धन्यवाद सुरजीत कुमार ज्ञानी, तुसी इन्ना बेबाकी नाल जवाब दिते। नमस्कार, सत श्री अकाल जी। इह सन सुरजीत कुमार ज्ञानी, जिहड़ी बीजेपी की कोआर्डिनेशन कमेटी है उहदे चेयरमैन ने, उहदे मुखी ने, ये किसानों नाल गलबात करन की कोशिश कर रहे हैं ते किसान जथेबंदियां गलबात करन नूं तैयार नहीं हैगियां। पर मिस्टर ज्ञानी ने एक गल कही है कि केंद्र दे नाल इन्हां दी मीटिंग तकरीबन फिक्स हो चुकी है ते जदों उस मीटिंग बारे सब कुछ इन्हां कोले आ जूगा, थोड़े दिनों की गल है तो इन्हां दी मीटिंग तय करके तो ये सारे मसले हल करवाए जाणगे। नाले मिस्टर ज्ञानी ने यह भी गल वड्डी कही है कि जिहड़ी सियासत है इस मुद्दे ते नहीं होनी चाहिए थी। वो ये गल कह रहे हैं कि असी किसानों का भला चाहते हैं, पर कुल मिला के सवाल यह हैगा कि किसान जथेबंदियों नाल इन्होंने पहला गल क्यों नहीं की, जो खेती बिल बनाए गए जो खेती कानून लियांदे गए उदो गल क्यों नहीं की? कि यह सवाल अपने आप वड्डा हैगा। हुण इस ते सियासत हो रही है, हुण बीजेपी नूं भी समझ आ गया कि जे इस मुद्दे ते सियासत हो रही है तो किसान जथेबंदियों की गल सुननी पवेगी। जे पंजाब बीजेपी इन्हां दी केंद्र दे नाल गलबात नहीं करवाएगी यह अंदोलन वधेगा, उस अंदोलन दे नाल पंजाब दे विच आम लोगों का जिहड़ा नुकसान होना वह भी होगा। पर ये सब दे विचाले फैडरल स्ट्रक्चर जिहड़ी गल हो रही है वो उस नूं बल मिलेगा, जिहड़े किसान ते कारपोरेट एक दूजे दे सामने खड़े है उस दे बारे भी सारा कुछ चानना हो जाएगा। कुल मिला के इस कमेटी की जिम्मेवारी बहुत वड्डी है, ये कमेटी जिम्मेवारी किन्नी निभाउंदी है इस ते साडी नज़र रहेगी। जे कमेटी जिम्मेवारी नहीं निभा सकी तो फिर दोबारा इन्हां तों सवाल जरूर होणगे। बहुत धन्यवाद।